There are people out there बड़ा प्यार मोहब्बत करते ने। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। पर उदा देखा करो बड़ा इंटलैक्चुअल गैस्ट होंगे, कुछ ना कुछ फायदेमंद होंगे। मेरे गैस्ट कोई भी होंगे बड़े इंटलैक्चुअल, जिदा अज भी है। मैं डिफरेंट वॉक्स ऑफ लाइफ के गैस्ट लैके आना है। फ्रॉम द ब्रिटिश फोर्सेस होए, बिजनेसमैन होए, डॉक्टर्स होए, MP वगैरह, काउंसलर, लॉर्ड, हर तरीके से मैं प्रोफैशनल लैके आना ताकि साडे बच्चे जिहड़े घर बैठे ने वो देख के कुछ ना कुछ उन्होंने दिमाग के विच पैनी ड्रॉप पवे। आई लाइक टू बी दिस। अज मेरा प्रोग्राम इस तरह गाय फ्रॉम द आर्मी, प्लीज़ वॉच करो। और मैं पेरेंट्स को हमेशा कहना प्लीज़ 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 अपने बच्चों को इनकरेज करा करो, बिकॉज तुसी मेरा प्रोग्राम वॉच करके मे भी किसी की लाइफ चेंज हो सकती है, ना कि सिर्फ लड़के की और लड़की की भी, बिकॉज दिस इज़ ओपन फ्रॉम बोथ, लड़के भी कर सकते हैं। अज मेरा गेस्ट है लिeutenant कमलदीप सिंह संधू। भाजी वाजी का खालसा, वाहिगुरू जी की फतेह जी। पहले गल तो मैं जो किसी यूनीफॉर्म देखता ना, इट्स सो इंप्रैसिव, ऑनेस्टली बहुत अच्छा लगता है। कंप्लीमेंट देना पाया तुसी, क्योंकि बाहरले मुल्का चाह के तुसी आर्मी दे विच ब्रिटिश फोर्सेस ज्वाइन करके अपनी सिक्खी का नाम रोशन करते हो। नहीं जी, थैंक यू वेरी मच जी। ये तो थोड़ा वड्डापन हैगा साडे बारे कहना, बट थैंक यू वेरी मच फॉर कॉलिंग अस ऑन दिस शो ਤੇ ਸਾਨੂੰ ਟਾਈਮ ਦੇਣਾ ਆ ਕੇ ਆਪਣਾ ਮੋਸਟ ਵੈਲਕਮ ਕੰਮ ਦੇ ਬਾਰੇ ਥੋੜੀ ਗੱਲਬਾਤ ਕਰ ਲਈ। ਤੁਹਾਨੂੰ ਤਾਂ ਲੱਭ ਕੇ ਲੈ ਕੇ ਆਉਣਾ ਪੈਂਦਾ ਯਾਰ, ਚੁਣ ਕੇ ਲੈ ਕੇ ਆਉਣਾ ਪੈਂਦਾ ਹੈ। ਇਹੀ ਤਾਂ ਫਰਕ ਹੁੰਦਾ ਹੈ। ਦੇਖੋ ਕਈ ਬੰਦੇ ਬੜੇ ਹੈਗੇ ਨੇ ਜਿਹੜੇ ਤਰਸਦੇ ਕਿ ਯਾਰ ਮੈਂ ਵੀ ਆਉਣਾ ਚਾਹੁੰਦਾ ਗੈਸਟ, ਪਰ ਕੁਝ ਹੁੰਦਾ ਨਹੀਂ ਟਾਕ ਕਰਨ ਨੂੰ। ਆਮ ਸੌਰੀ, ਵਾਕਿਆ ਨਹੀਂ ਹੁੰਦਾ। ਹੁਣ ਕੱਲ੍ਹ ਨੂੰ ਮੈਨੂੰ ਕੋਈ ਬੁਲਾਏਗਾ ਤੇ ਮੈਂ ਕੀ ਟਾਕ ਕਰਾਂਗਾ। ਜੇ ਤਾਂ ਕੁਝ ਹੋਵੇ ਬੰਦਾ ਤੁਸੀਂ ਬੁਲਾਉਂਦੇ, ਤੁਸੀਂ ਕੰਮ ਇੱਦਾਂ ਦੇ ਕਰਦੇ ਹੋ, ਫਿਰ ਬੁਲਾਉਣਾ ਪੈਂਦਾ, ਵਿਚ ਇਜ਼ ਸੋ ਨਾਈਸ। ਕਿਉਂਕਿ ਦੇਖੋ ਇੱਕ ਤਾਂ ਮੈਂ ਹਮੇਸ਼ਾ ਇੱਕ ਦੋ ਲਫ਼ਜ਼ ਕਹਿੰਦਾ ਹੁੰਦਾ, ਸਰਦਾਰ ਦੇ ਆਰਮੀ ਦੇ ਵਿੱਚ ਹੈਗਾ ਡਬਲ ਰਿਸਪੋਂਸੀਬਿਲਿਟੀ ਹੈ। ਇੱਕ ਤਾਂ ਜਿਹਦੇ ਨਾਲ ਆਰਮੀ ਨਾਲ ਕੰਮ ਕਰਦੇ ਆ, ਉਹਨਾਂ ਦਾ ਪ੍ਰੋਟੋਕੋਲ, ਉਹਨਾਂ ਦਾ ਜਿਹੜਾ ਸਿਸਟਮ ਸਟੈਂਡਰਡ ਨਾਲ ਕੈਰੀ ਕਰਨਾ। ਇੱਕ ਆਪਣਾ ਸਿੱਖ ਦਾ ਨਾਮ ਹੈਗਾ, ਦੋ ਕੈਰੀ ਕਰਦੇ ਨੇ, ਕਿਉਂਕਿ ਸਿਰ ਤੇ ਤਾਜ ਰੱਖਿਆ ਹੋਇਆ ਹੈ। ਇਜ਼ ਰਿਪਰੈਜ਼ੈਂਟਿੰਗ ਦ ਕਮਿਊਨਿਟੀ ਐਂਡ ਦ ਆਰਮੀ। ਨਹੀਂ ਜੀ, ਇਹ ਆਈ ਮੀਨ ਯੂਨੀਫਾਰਮ ਆਪਣੀ ਵੈਲਿਊਜ਼ ਜਿਹੜੀਆਂ ਹੈ ਨਾ ਸਿੱਖੀਜ਼ਮ ਦੀਆਂ ਅਤੇ ਆਰਮੀ ਦੀਆਂ, ਇਹ ਬੜੀ ਮੈਚ ਕਰਦੀਆਂ ਨੇ, ਹੈ ਨਾ। ਆਪਾਂ ਨੂੰ ਇੱਕ ਯੂਨੀਫਾਰਮ ਪਹਿਲੇ ਮਿਲੀ ਹੋਈ ਹੈ। ਉਹ ਯੂਨੀਫਾਰਮ ਕਿਉਂ ਮਿਲੀ ਹੋਈ ਹੈ? ਬਿਕੋਜ਼ ਜਦੋਂ ਯੂਨੀਫਾਰਮ ਪਾ ਲੈਦੀ ਹੈ ਤਾਂ ਤੁਸੀਂ ਕਰਾਊਡ ਦੇ ਵਿੱਚ ਯੂ ਸਟੈਂਡ ਆਊਟ, ਐਂਡ ਵੈਨ ਯੂ ਸਟੈਂਡ ਆਊਟ ਯੂ ਵਿਲ ਆਲਵੇਜ਼ ਡੂ ਦ ਰਾਈਟ ਥਿੰਗ ਵਿਦਆਊਟ ਯੂਨੀਫਾਰਮ ਦਸਤਾਰ ਪਾ ਕੇ। ਹਾਂਜੀ, ਕੀ ਬਾਤ ਹੈ। ਯੈਸ। ਸੋ ਹੁਣ ਯੂਨੀਫਾਰਮ ਪਾ ਕੇ ਉਹ ਫਿਰ ਕਰੈਕਟਰ ਉੱਦਾਂ ਦਾ ਆਪੇ ਹੀ ਆ ਜਾਂਦਾ, ਯੂ ਆਲਵੇਜ਼ ਡੂ ਦ ਰਾਈਟ ਥਿੰਗ, ਹੈ ਨਾ। ਫਿਰ ਉਹਦਾ ਚੈਰੀ ਹੁੰਦਾ ਕੇਕ, ਸੋਨੇ ਤੇ ਸੁਹਾਗਾ ਕਹਿੰਦੇ ਹੁੰਦੇ ਨੇ ਨਾ। ਹਾਂਜੀ, ਅਤੇ ਆਦਤਾਂ ਫਿਰ ਉੱਦਾਂ ਦੀਆਂ ਬਣ ਜਾਂਦੀਆਂ, ਹੈ ਨਾ। ਉਹ ਫਿਰ ਹੌਲੀ ਹੌਲੀ ਜਿਹੜਾ ਲੇਜ਼ੀ ਬੰਦਾ ਹੁੰਦਾ ਹੈ, ਗਲਤ ਆਦਤਾਂ ਹੁੰਦੀਆਂ, ਉਹ ਸਾਰੀਆਂ ਫਿਰ ਡਿਸਿਪਲਿਨ, ਐਡਮਿਨਿਸਟ੍ਰੇਸ਼ਨ, ਮੈਨੇਜਮੈਂਟ, ਜੋ ਵੀ ਜ਼ਿੰਦਗੀ ਦਾ ਫਾਈਨ ਇਨਸਾਨ 'ਚ ਹੋਣਾ ਚਾਹੀਦਾ, ਉਹ ਤੁਹਾਨੂੰ ਬਣਾ ਦਿੰਦੇ ਨੇ। ਹਾਂਜੀ, ਉਹ ਟ੍ਰੇਨਿੰਗ ਥੋੜੀ ਠੀਕ ਹੈਗੀ ਹੈ ਨਾ ਹਰ ਚੀਜ਼ ਦੇ ਵਿੱਚ। ਹੈ ਪ੍ਰੋਟੋਕੋਲ ਵਗੈਰਾ ਉਹਨਾਂ ਦੇ ਹੁੰਦੇ ਹਨ। ਪਹਿਲਾਂ ਨਾ ਮੈਂ ਹਮੇਸ਼ਾ ਸਟਾਰਟ ਕਰ ਦਿੰਦਾ ਕਿ ਦੇਖੋ ਮੇਰੇ ਵਰਗਾ ਬੰਦਾ ਕਹਿੰਦਾ ਯਾਰ, ਜਦੋਂ ਮੈਂ ਛੋਟੀ ਏਜ ਦਾ ਸੀਗਾ ਕਿ ਮੈਂ ਬਣਨਾ ਬੜਾ ਗੁੰਮਿਆ ਹੁੰਦਾ ਹੈ, ਕਿ ਮਾਈਂਡ ਡਿਵੈਲਪ ਹੁੰਦਾ ਨਾ ਕਿ ਤੁਸੀਂ ਸਾਰਾ ਕੁਝ ਕਰਨਾ ਚਾਹੁੰਦੇ ਹੋ। ਤੁਸੀਂ ਪਹਿਲਾਂ ਤੁਹਾਡਾ ਜਨਮ ਕਿੱਥੇ ਦਾ ਆਪਾਂ ਮਿਲ ਚੁੱਕਿਆ, ਪਹਿਲਾਂ ਆ ਚੁੱਕੇ ਨੇ, ਪਰ ਮੈਂ ਫਿਰ ਤੇ ਰਿਫਰੈਸ਼ ਕਰਦਾ, ਕਿਉਂਕਿ ਪਹਿਲੀ ਗੱਲ ਤਾਂ ਇਹਦੀ ਮੈਂ ਭੁੱਲ ਜਾਂਦਾ, ਪਰ ਬੜੀ ਦਫਾ ਬੜੇ ਗੈਸਟ ਆਉਂਦੇ ਨੇ, ਕਈ ਦਫਾ ਭੁੱਲ ਜਾਂਦਾ ਕਿ ਕਿਹੜੇ ਡਿਸਟ੍ਰਿਕਟ ਤੋਂ ਕਿਹੜੇ ਟਾਊਨ 'ਚੋਂ ਆਉਂਦੇ ਨੇ। ਤੁਹਾਡਾ ਜਨਮ ਕਿੱਥੇ ਹੋਇਆ? ਮੇਰਾ ਜਨਮ ਤਾਂ ਜੀ ਹੈਗਾ ਅਜਮੇਰ, ਰਾਜਸਥਾਨ 'ਚ। ਮੇਰੇ ਨਾਨਕੇ ਉੱਥੇ ਹੈਗੇ ਨੇ, ਪਰ ਮੇਰੀ ਪਰਵਰਿਸ਼ ਹੋਈ ਹੈ ਰਾਜਪੁਰਾ, ਪਟਿਆਲਾ, ਪੰਜਾਬ ਦੇ ਵਿੱਚ। ਅੱਛਾ। ਅਤੇ ਉੱਥੇ ਫਿਰ ਪੜ੍ਹਾਈ ਲਿਖਾਈ ਕਰਕੇ ਫਿਰ ਮੈਂ ਇੰਡੀਅਨ ਆਰਮੀ 'ਚ ਕੰਮ ਕੀਤਾ 10 ਸਾਲ। ਤੇ ਤੁਸੀਂ ਕਦੇ ਜ਼ਿਆਦਾ ਉੱਥੇ ਪੜ੍ਹਾਈ ਕੀਤੀ, ਇੰਡੀਆ ਕਿ ਇੱਥੇ ਕੀਤੀ? ਨਹੀਂ, ਪੜ੍ਹਾਈ ਮੈਂ ਆਪਣੀ ਗ੍ਰੈਜੂਏਸ਼ਨ ਇੰਡੀਆ 'ਚ ਕੀਤੀ ਹੈ। ਇੰਡੀਆ ਕੀਤੀ? ਹਾਂਜੀ, ਇੱਥੇ ਆ ਕੇ ਫਿਰ ਮਾਸਟਰਸ ਕੀਤੀ ਹੈ। ਇਹ ਕਿੱਦਾਂ ਤੁਹਾਡੀ ਲਾਈਫ ਦੇ ਵਿੱਚ ਚੇਂਜ ਆਈ ਇੱਥੇ ਆਉਣਾ? ਇੱਥੇ ਬਸ ਜੀ ਉਹ ਰਾਹ ਇੱਦਾਂ ਹੀ ਲਿਖਿਆ ਸੀਗਾ। ਸੋ ਆਰਮੀ 'ਚ ਪਹਿਲੇ ਕਦੀ ਸੋਚਿਆ ਨਹੀਂ ਸੀ ਕਿ ਇੱਧਰ ਵੀ ਆਉਣਾ ਪਏਗਾ, ਅਤੇ ਕਦੀ ਆਰਮੀ ਉੱਥੇ ਦੀ ਛੱਡ ਕੇ ਇੱਥੇ ਦੀ ਆਰਮੀ 'ਚ ਜੁਆਇਨ ਕਰਨਾ ਪਵੇਗਾ। ਉਹ ਤਾਂ ਜਿੱਦਾਂ ਰਾਹ ਅੱਗੇ ਬਣਦਾ ਗਿਆ, ਉੱਤੇ ਅਸੀਂ ਤੁਰਦੇ ਗਏ, ਅਤੇ ਜਿੱਦਾਂ ਦਾ ਹੁਕਮ ਸੀਗਾ। ਫੈਮਿਲੀ ਦੀ ਹਿਸਟਰੀ ਕੋਈ ਆਰਮੀ ਸੀਗਾ ਉੱਥੇ? ਮੇਰੇ ਡੈਡੀ ਫਾਦਰ ਸੀਗੇ ਏਅਰ ਫੋਰਸ ਸੀਗੇ। ਉਹਨਾਂ ਨੇ 15 ਸਾਲ ਸਰਵਿਸ ਕਰਕੇ ਫਿਰ ਰਿਟਾਇਰਮੈਂਟ ਲਿੱਤੀ ਸੀਗੀ, ਪਰ ਉਹਨਾਂ ਦੀ ਰਿਟਾਇਰਮੈਂਟ ਉਹਨਾਂ ਨੇ ਮੇਰੇ ਬਰਥ ਤੋਂ ਪਹਿਲੇ ਉਹਨਾਂ ਦੀ ਰਿਟਾਇਰਮੈਂਟ ਹੋ ਗਈ ਸੀਗੀ। ਸੋ ਆਈ ਕੁਡਨਟ ਗੈਟ ਟੂ ਸੀ ਹਿਜ਼ ਲਾਈਫ ਇਨ ਦੀ ਏਅਰ ਫੋਰਸ, ਬਟ ਉਹ ਰੁਝਾਵ ਨੈਚੁਰਲ ਸੀਗਾ, ਹੈ ਨਾ, ਉਦੋਂ ਆਰਮੀ ਜਾਣ ਦਾ। ਅਤੇ ਜਦੋਂ ਹੀ ਐਲੀਜੀਬਲ ਹੋਏ ਉਦੋਂ ਅਪਲਾਈ ਕੀਤਾ, ਅਤੇ ਉਹਦੇ ਵਿੱਚ ਭਰਤੀ ਹੋ ਗਈ। ਅਤੇ ਉਸ ਤੋਂ ਬਾਅਦ ਫਿਰ ਕਰੀਅਰ ਵੀ ਠੀਕ ਚੱਲ ਪਿਆ, ਹੈ ਨਾ। ਉਸ ਤੋਂ ਬਾਅਦ ਫਿਰ ਇੱਥੇ ਇੰਗਲੈਂਡ ਆਉਣਾ ਹੋ ਗਿਆ। ਇੱਥੇ ਆ ਕੇ ਫਿਰ ਆਪਣੀ ਕਾਰਪੋਰੇਟ ਲਾਈਫ ਦੇ ਵਿੱਚ ਜੋਬ ਵਗੈਰਾ ਲੱਭੇ ਅਤੇ ਕੰਮ ਕੀਤਾ, ਪਰ ਉਹ ਜਿਹੜਾ ਫੈਮਿਲਿਅਰਿਟੀ ਹੁੰਦੀ ਹੈ ਇੱਕ ਕਲਚਰ ਦੇ ਵਿੱਚ, ਹੈ ਨਾ, ਜਿਹੜੀ ਆਰਮੀ ਦੇ ਨਾਲ ਸੀਗੀ, ਉਹ ਕਿਤੇ ਨਹੀਂ ਲੱਭੀ। ਅਤੇ ਫਿਰ ਮੈਂ ਸੋਚਿਆ ਕਿ ਜਦੋਂ ਹੁਣ ਆਰਮੀ ਰਿਜ਼ਰਵ ਦੇ ਬਾਰੇ ਇੱਥੇ ਮੈਂ ਦੇਖਿਆ, ਪੜ੍ਹਿਆ, ਔਨਲਾਈਨ ਥੋੜ੍ਹਾ ਰਿਸਰਚ ਕੀਤੀ,
ਤੇ ਪਤਾ ਲੱਗਾ ਕਿ ਇਹਦੇ ਵਿੱਚ ਜੁਆਇਨ ਕਰਨਾ ਜਿਹੜਾ ਹੈ ਸੌਖਾ ਹੈ। ਸੌਖਾ ਹੈ। ਹਾਂਜੀ, ਤੇ ਮੇਰੀ ਜਿਹੜੀ ਕੁਆਲੀਫਿਕੇਸ਼ਨਸ ਤੇ ਐਕਸਪੀਰੀਅੰਸ ਤੇ ਨਾਟ ਦੈਟ ਇੰਡੀਅਨ ਆਰਮੀ ਦਾ ਕੋਈ ਐਕਸਪੀਰੀਅੰਸ। ਸੌਰੀ ਮੈਂ ਥੋੜਾ ਪਿੱਛੇ ਜਾਊਂਗਾ ਬਿਕੋਜ਼ ਜਿਹੜੇ ਲੋਕ ਵਾਚ ਕਰਦੇ ਨੇ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ। ਹੁਣ ਤੇ ਬੜੀ ਫੈਸਿਲਿਟੀ ਹੈ ਨਾ, ਟੈਕਨੋਲੋਜੀ ਬੜੀ ਫਾਸਟ ਹੋ ਗਈ ਹੈ, ਵੈਬਸਾਈਟ ਹੈਗੀ ਨੇ। ਕਿਹੜੇ ਸਾਲ ਦੀ ਗੱਲ ਕਰਦੇ ਹੋ ਤੁਸੀਂ? ਮੈਂ 2010 ਚ ਇੱਥੇ ਆਇਆ ਸੀਗਾ ਤੇ 2018 ਚ ਮੈਂ ਜੁਆਇਨ ਕੀਤੀ ਆ। 18 ਜੁਆਇਨ ਕੀਤੀ ਹੈ ਯਾ। ਤੇ ਤੁਸੀਂ ਉਹ 8 ਸਾਲ ਇੱਦਾਂ ਘੁੰਮਦੇ ਰਹੇ? ਹਾਂਜੀ, ਕਈ ਉਹ ਕਹਿੰਦੇ ਨੇ ਸੈਟਲ ਹੋਣ ਦੀ ਕੋਸ਼ਿਸ਼ ਕਰਦੇ ਰਹੇ ਤੇ ਜੌਬ ਵਗੈਰਾ ਕਰਦੇ ਰਹੇ। ਉਹ ਤੋਂ ਪਹਿਲੇ ਮੈਂ ਮਾਸਟਰਸ ਵੀ ਕੀਤੀ ਆਪਣੀ ਕਿੰਗਸ ਕਾਲਜ ਤੋਂ, ਤੇ ਇਸੇ ਰਿਲੇਟਡ ਫੀਲਡ ਦੇ ਵਿੱਚ ਵਾਰ ਸਟੱਡੀਜ਼ ਦੇ ਵਿੱਚ। ਤੇ ਉਹ ਤੋਂ ਬਾਅਦ ਫਿਰ ਸੋਚਿਆ ਕਿ ਹੁਣ ਅੱਗੇ ਕੀ ਕਰਨਾ ਹੈ, ਕਿਉਂਕਿ ਅੱਗੇ ਹੁਣ ਕਰੀਅਰ ਵੀ ਬਣਾਉਣਾ ਹੈ। ਵਰਕਿੰਗ ਲਾਈਫ ਦੇ ਅਜੇ ਕਈ ਸਾਲ ਪਏ ਨੇ, ਰਿਟਾਇਰ ਤਾਂ ਹੋਣਾ ਨਹੀਂ ਹੈ। ਸੋ ਤੇ ਮੈਂ ਉੱਦਾਂ ਮੇਰਾ ਕੰਮ ਜਿਹੜਾ ਹੈਗਾ ਉਹ ਫੈਸਿਲਿਟੀਜ਼ ਮੈਨੇਜਮੈਂਟ ਦੇ ਵਿੱਚ ਹੈਗਾ। ਮੇਰਾ ਜਿਹੜਾ ਮੰਡੇ ਟੂ ਫਰਾਈਡੇ ਜੌਬ ਹੈਗਾ ਉਹ ਐਕਚੁਅਲ ਫੈਸਿਲਿਟੀਜ਼ ਮੈਨੇਜਮੈਂਟ 'ਚ ਹੈਗਾ। ਤੇ ਪਰ ਟਾਈਮ ਸੀਗਾ, ਵਿਹਲੇ ਸੀਗੇ, ਫ੍ਰੀ ਟਾਈਮਸ ਕੀ ਕਰੀਏ। ਸੋ ਆਰਮੀ ਰਿਜ਼ਰਵ ਦਾ ਆਪਸ਼ਨ ਸੀਗਾ ਤੇ ਮੈਂ ਕਿਹਾ ਚਲੋ ਕੋਸ਼ਿਸ਼ ਕਰਕੇ ਦੇਖਦੇ ਹਾਂ। ਸੋ ਜਿਹੜਾ ਰਿਜ਼ਰਵ ਦਾ ਹੈਗਾ ਤੁਹਾਡਾ? ਹਾਂਜੀ, ਤੇ ਮੈਂ ਕਿਹਾ ਕੋਸ਼ਿਸ਼ ਕਰਕੇ ਦੇਖਦੇ ਹਾਂ, ਵੱਧ ਤੋਂ ਵੱਧ ਫਿਰ ਪਾਸ ਨਹੀਂ ਹੋਵਾਂਗੇ ਹੈ ਨਾ, ਨਹੀਂ ਹੋਵਾਂਗੇ ਤਾਂ ਉਹ ਲਾਈਫ ਤਾਂ ਚੱਲੀ ਜਾ ਰਹੀ ਹੈ ਉੱਦਾਂ ਵੀ। ਸੋ ਮੈਂ ਅਪਲਾਈ ਕੀਤਾ, ਔਨਲਾਈਨ ਐਪਲੀਕੇਸ਼ਨ ਭਰੀ ਤੇ ਉਹ ਹੌਲੀ ਹੌਲੀ ਪ੍ਰੋਗਰੈਸ ਹੋਈ। ਉਹ ਮੈਡੀਕਲਸ ਵਗੈਰਾ ਪਿੱਛੇ ਸਾਰੇ ਚੈੱਕ ਕੀਤੇ ਉਹਨਾਂ ਨੇ, ਬੈਕਗਰਾਊਂਡ ਚੈੱਕ ਕੀਤੇ, ਉਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਾ। ਤੇ ਉਹ ਤੋਂ ਬਾਅਦ ਫਿਰ ਮੇਰਾ ਸਿਲੈਕਸ਼ਨ ਸੈਂਟਰ ਦੇ ਵਿੱਚ ਕਾਲ ਆਇਆ ਤੇ ਮੈਂ ਉੱਥੇ ਗਿਆ ਤੇ ਮੈਡੀਕਲ ਵਗੈਰਾ ਸਭ ਠੀਕ ਸੀਗਾ। ਤੇ ਉੱਥੇ ਜਾ ਕੇ ਪਤਾ ਲੱਗਾ ਪਾਸ ਹੋ ਗਏ ਹੈ ਨਾ। ਤੇ ਫਿਰ ਅੱਗੇ ਜਾ ਕੇ ਉਹਨਾਂ ਨੇ ਪੁੱਛਿਆ ਕਿ ਹੁਣ ਕੀ ਕਰਨਾ ਹੈ, ਉਹ ਕਿਹੜੀ ਅਰੇਂਜਮੈਂਟ ਯੂਜ਼ ਕਰਨੀ ਹੈ। ਤਾਂ ਇੰਨਾ ਕੋਈ ਜ਼ਿਆਦਾ ਪਤਾ ਨਹੀਂ ਸੀ ਇੱਥੇ ਦੇ ਬਾਰੇ ਮੈਂ। ਤੇ ਇੱਕ ਦੋ ਯਾਰ ਦੋਸਤ ਵਗੈਰਾ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਥੋੜ੍ਹੇ ਸੁਜੈਸ਼ਨਸ ਦਿੱਤੇ ਤੇ ਉਹ ਬਸ ਤੁਰਦੇ ਗਏ ਤੇ ਗਾਂਹ ਦਾ ਰਾਹ ਲੱਭਦਾ ਗਿਆ। ਤੇ ਉਸ ਤੋਂ ਬਾਅਦ ਫਿਰ ਅਫਸਰ ਵੀ ਬਣਨਾ ਸੀਗਾ ਤੇ ਉਹਦੇ ਲਈ ਇੱਕ ਹੋਰ ਟੈਸਟ ਸੀਗਾ, ਸਿਲੈਕਸ਼ਨ ਆਰਮੀ ਸਿਲੈਕਸ਼ਨ ਬੋਰਡ, ਆਰਮੀ ਅਫਸਰ ਸਿਲੈਕਸ਼ਨ ਬੋਰਡ। ਤੇ ਉੱਥੇ ਵੀ ਜਾ ਕੇ ਫਿਰ ਦੁਬਾਰਾ ਟਰਾਈ ਕੀਤਾ, ਉਹ ਵੀ ਪਾਸ ਹੋ ਗਏ। ਤੇ ਫਿਰ ਉਸ ਤੋਂ ਬਾਅਦ ਫਾਈਨਲ ਜਿਹੜੀ ਸਾਡੀ ਕਮਿਸ਼ਨਿੰਗ ਟ੍ਰੇਨਿੰਗ ਹੁੰਦੀ ਹੈ ਉਹ ਸੈਂਡਸਟ ਰਾਇਲ ਮਿਲਟਰੀ ਅਕੈਡਮੀ ਸੈਂਡਸਟ ਦੇ ਵਿੱਚ ਹੁੰਦੀ ਹੈ 8 ਹਫ਼ਤੇ ਦੀ। ਤੇ ਉਹ ਕੰਮ ਤੋਂ ਛੁੱਟੀ ਲੈ ਕੇ, ਕੁਝ ਪੇਡ ਕੁਝ ਅਨਪੇਡ ਲੈ ਕੇ, ਉਹ ਵੀ ਇਕੱਠੀ 8 ਹਫ਼ਤੇ ਦੀ ਟ੍ਰੇਨਿੰਗ ਕਰਕੇ ਫਿਰ ਮੈਂ 2019 ਚ ਮੈਂ ਕਮਿਸ਼ਨ ਲਿੱਤਾ ਸੀਗਾ। ਤੇ ਉਦੋਂ ਇਨੀਸ਼ੀਅਲੀ ਆਈ ਹੈਡ ਜੁਆਇਨਡ, ਜਦੋਂ ਪਿਛਲੀ ਵਾਰ ਮੈਂ ਤੁਹਾਡੇ ਕੋਲ ਆਇਆ ਵੀ ਸੀ ਉਦੋਂ ਆਈ ਵਾਜ਼ ਵਿਦ ਦੀ ਗਾਰਡਸ ਰੈਜੀਮੈਂਟ, ਦ ਲੰਡਨ ਰੈਜੀਮੈਂਟ, ਨਾਓ ਇਟਸ ਕਾਲਡ ਦੀ ਫਸਟ ਬਟਾਲੀਅਨ ਆਫ ਦੀ ਲੰਡਨ ਗਾਰਡਸ। ਤੇ ਉਹਨਾਂ ਨਾਲ ਮੈਂ 1.5-2 ਸਾਲ ਕੰਮ ਕੀਤਾ। ਤੇ ਉਸ ਤੋਂ ਬਾਅਦ ਫਿਰ ਮੈਂ ਸਾਊਥ ਹਾਲ ਆਪਣੀ ਯੂਨਿਟ ਇੱਥੇ ਹੈਗੀ ਹੈ ਬ੍ਰੌਡਵੇ ਦੇ ਉੱਤੇ। ਹਾਂਜੀ, ਤੇ ਇਹ ਰਾਇਲ ਲੌਜਿਸਟਿਕਸ ਕੋਰ ਦੀ ਯੂਨਿਟ ਹੈਗੀ ਹੈ। ਤੇ ਕਿਉਂਕਿ ਮੇਰਾ ਪਿਛਲਾ ਐਕਸਪੀਰੀਅੰਸ ਜਿਹੜਾ ਸੀ ਉਹ ਇਨਫੈਂਟਰੀ ਦੇ ਨਾਲ ਸੀਗਾ, ਸੋ ਮੈਂ ਕਿਹਾ ਇਨਫੈਂਟਰੀ ਦੇ ਵਿੱਚ ਹੁਣ ਕੁਝ ਨਵਾਂ ਸਿੱਖਣ ਨੂੰ ਕੁਝ ਹੈ ਨਹੀਂ ਮੇਰੇ ਲੈਵਲ 'ਤੇ, ਐਟ ਦ ਜਨਰਲ ਬਿਗਨਿੰਗ ਲੈਵਲ। ਤੋਂ ਜੇ ਮੈਂ ਹੁਣ ਸ਼ੁਰੂਆਤ ਕਰਨੀ ਹੈ ਫਰੋਮ ਸੈਕੰਡ ਲੈਫਟੀਨੈਂਟ ਰੈਂਕ, ਸੋ ਵਾਈ ਨਾਟ ਲਰਨ ਅ ਨਿਊ ਸਕਿੱਲ। ਸੋ ਆਈ ਆਪਟਡ ਫॉर ਸਾਊਥ ਹਾਲ। ਨਾਲੇ ਇੱਥੇ ਆਪਣੀ ਕਮਿਊਨਿਟੀ ਵੀ ਹੈਗੀ ਹੈ ਹੈ ਨਾ, ਬੜੀ ਬਹੁਤ ਹੀ ਸਾਡੀ ਜਿਹੜੀ ਇੱਥੇ ਮੈਂ ਆ ਕੇ ਦੇਖਿਆ, ਇਟਸ ਵਨ ਆਫ ਦ ਮੋਸਟ ਕੀ ਕਹਿੰਦੇ ਨੇ ਇਨਕਲੂਸਿਵ ਸੌਰਟ ਆਫ ਰੈਜੀਮੈਂਟ। ਸਾਡੇ ਕੋਲ ਹਰ ਤਰ੍ਹਾਂ ਦਾ, ਹਰ ਬੈਕਗਰਾਊਂਡ ਦੇ ਟਰੂਪਸ ਹੈਗੇ ਨੇ। ਸੋ ਬੜਾ ਚੰਗਾ ਲੱਗਿਆ ਇੱਥੇ ਆ ਕੇ। ਤੇ ਨਾਲੇ ਜਿਹੜੇ ਸਕਿੱਲਸ ਦੈਟ ਯੂ ਲਰਨ, ਮੈਂ ਇੱਥੇ ਆ ਕੇ 2 ਦਿਨ ਕੋਰਸਿਸ ਵੀ ਕੀਤੇ। ਆਈਵ ਡਨ ਮੈਪ ਰੀਡਿੰਗ, ਲੈਂਡ ਨੈਵੀਗੇਸ਼ਨ, SME ਕੋਰਸ ਐਂਡ ਦੈਨ ਟਰੂਪ ਕਮਾਂਡਰਸ ਕੋਰਸ। ਤੇ ਉਹਦੇ ਵਿੱਚ ਨਵੀਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹੈ ਨਾ। ਲੌਜਿਸਟਿਕਸ ਕੋਰ ਦੀ ਜਿਹੜੀ ਸਪੈਸ਼ਲਿਸਟ ਟ੍ਰੇਡਸ ਹੈਗੀਆਂ ਉਹਦੇ ਬਾਰੇ ਸਿੱਖਣ ਨੂੰ ਮਿਲਦਾ। ਸੋ ਦ ਜਰਨੀ ਹੈਜ਼ ਬੀਨ ਰੀਅਲੀ ਇੰਟਰਸਟਿੰਗ। ਕਦੀ ਇੱਦਾਂ ਤਾਂ ਨਹੀਂ ਲੱਗਾ ਕਿ ਯਾਰ ਬਹੁਤ ਹੋ ਗਿਆ, ਹੁਣ ਬਹੁਤ ਬਿਜ਼ੀ ਹੋ ਗਏ, ਹੁਣ ਨਹੀਂ ਹੁੰਦਾ। ਆਪਾਂ ਗੱਲਬਾਤ ਜਾਰੀ ਰੱਖਦੇ ਹਾਂ। ਦੇਖੋ ਪਹਿਲਾਂ ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈਗੀ ਹੈ, ਔਨੈਸਟ ਮੈਨੂੰ ਨਹੀਂ ਸੀ ਪਤਾ ਪਹਿਲਾਂ, ਜਦੋਂ ਇੱਦਾਂ ਦੇ ਗੈਸਟ ਲੈ ਕੇ ਫਿਰ ਪਤਾ ਲੱਗਦਾ ਹੈ। ਰਿਜ਼ਰਵ ਦਾ ਮਤਲਬ ਕਿ ਇਹਨਾਂ ਦਾ ਆਪਣਾ ਹੋਰ ਜੌਬ ਹੈਗਾ ਤੇ ਆਰਮੀ ਦੇ ਨਾਲ ਐਜ਼ ਅ ਰਿਜ਼ਰਵ ਕਰਦੇ ਨੇ ਜਦੋਂ ਇਹਨਾਂ ਪਾਸ ਟਾਈਮ ਹੁੰਦਾ। ਸੋ ਜਿਹੜੀ ਤੁਹਾਡੀ ਆਪਣੀ ਲਾਈਫ, ਤੁਹਾਡਾ ਪ੍ਰੋਫੈਸ਼ਨ ਤੁਸੀਂ ਉਹ ਵੀ ਲੂਜ਼ ਨਹੀਂ ਕਰਦੇ ਔਰ ਤੁਸੀਂ ਆਰਮੀ ਨਾਲ ਵੀ ਕੰਮ ਕਰਦੇ ਹੋ। ਔਰ ਦੂਸਰੀ ਗੱਲ, ਅਗਰ ਤੁਹਾਡਾ ਪ੍ਰੋਫੈਸ਼ਨ ਤੁਸੀਂ ਡਾਕਟਰ ਹੈਗੇ, ਫਾਰਮਾਸਿਸਟ ਹੈਗੇ, ਕੁਝ ਵੀ ਹੈਗੇ ਹੋ, ਤੁਸੀਂ ਉਹ ਪ੍ਰੋਫੈਸ਼ਨ ਤੁਸੀਂ ਆਰਮੀ ਨਾਲ ਵੀ ਕਰ ਸਕਦੇ ਹੋ। ਬਿਲਕੁਲ ਡੋਂਟ ਹੈਵ ਟੂ ਬੀ ਕਿ ਤੁਸੀਂ 2 ਕਰੋ, ਉਹ ਵੀ ਕਰ ਸਕਦੇ ਹੋ। ਪਰ ਇੱਕ ਗੱਲ ਜਿਹੜੇ ਫੈਮਿਲੀ 'ਚ ਕੁਛ ਨਾ ਕੁਛ ਹੋਵੇ ਨਾ ਪੀੜ੍ਹੀ, ਉਹ ਚੱਲਣੀ ਚਾਹੀਦੀ ਹੈ, ਬਹੁਤ ਇੰਪੋਰਟੈਂਟ ਹੈ। ਮੈਂ ਜਦੋਂ ਵੀ ਤੁਹਾਡੇ ਆਰਮੀ ਨੂੰ ਕਿਸੇ ਨੂੰ ਬੁਲਾਇਆ, ਜਿਹੜੇ 2 ਬੰਦੇ ਨੇ ਮੇਰੀ ਜ਼ਿੰਦਗੀ 'ਚ ਮੈਂ ਉਦੋਂ ਕਦਰ ਨਹੀਂ ਕੀਤੀ ਚਾਹੀਦੀ, ਹੁਣ ਮੈਂ ਉਹਨਾਂ ਨੂੰ ਯਾਦ ਕਰਦਾ। ਇੱਕ ਮੇਰੇ ਭੂਆ ਦਾ ਲੜਕਾ ਦਰਸ਼ਨ ਸਿੰਘ, ਇਜ਼ ਅ ਰਿਟਾਇਰਡ, ਬਹੁਤ ਵੱਡੀ ਪੋਜੀਸ਼ਨ ਵਿਦ ਦੀ ਆਰਮੀ, ਕਸ਼ਮੀਰ 'ਚ ਸੀਗੇ ਉਹ। I don't know what position is holding now, but one of the top rank. Oh, nice. That's ਤੇ nice. ਇੱਕ ਮੇਰੇ ਸਿਸਟਰ ਨਾਲ ਮੇਰੇ ਵੱਡੇ ਭਜਾਈ ਹੈਗੇ, ਉਹਨਾਂ ਦੇ ਫਾਦਰ ਹੀ ਵਾਸ ਅ ਮੇਜਰ ਕਪੂਰ ਸਿੰਘ। Oh, nice. ਐਂਡ ਮੈਂ ਉਹਨਾਂ ਨੂੰ ਜਦੋਂ ਬਚਪਨਾ ਮੈਂ ਉਹਨਾਂ ਨੂੰ ਦੇ ਗੱਲ ਯਾਦ ਕਰਦਾ ਨਾ, ਉਹਨਾਂ ਦਾ ਤਰੀਕਾ ਬੋਲਣ ਦਾ, ਖੜੇ ਹੋਣ ਦਾ, ਫੌਜੀਆਂ ਦਾ ਸੀਗਾ ਟੋਟਲੀ।
Yeah. ਉਹ ਜਿਹੜੇ ਉੱਥੋਂ ਆਪਣੇ ਫੌਜ ਚੋਂ ਘਰ ਆ ਜਾਂਦੇ ਸੀ ਨਾ ਤੇ ਉਹ ਘਰ ਵੀ ਉਹਦੇ ਰੂਲ ਚ ਆਉਂਦੇ ਸੀ ਹਾਂਜੀ ਨਹੀਂ ਇਟਸ ਅ ਵੇ ਆਫ ਲਾਈਫ ਵੇ ਆਫ ਲਾਈਫ ਹਾਂ ਤੇ ਉਹ ਰੈਗੂਲਰ ਆਰਮੀ 'ਚ ਹੈਗਾ ਤੇ ਅੱਜ ਬੜੀ ਇੰਟਰਸਟਿੰਗ ਗੱਲ ਕੀਤੀ ਤੁਸੀਂ ਕਿ ਆਰਮੀ ਰਿਜ਼ਰਵ ਜਿਹੜੀ ਹੈ ਇਹ ਥੋੜੀ ਜੀ ਫਲੈਕਸੀਬਲ ਲਾਈਫ ਆਪਸ਼ਨਸ ਸਾਨੂੰ ਜ਼ਿਆਦਾ ਪਰ ਤੁਸੀਂ ਮੈਨੂੰ ਦਾ ਜਵਾਬ ਦੇਣ ਤੋਂ ਤੁਸੀਂ ਫੁੱਲ ਟਾਈਮ ਕਿਉਂ ਨਹੀਂ ਗਏ ਟੈਲ ਮੀ ਵਾਟਸ ਦ ਰੀਜ਼ਨ ਔਨ ਦੈਟ ਵੈਲ ਇੱਥੇ ਫੁੱਲ ਟਾਈਮ ਜਾਣ ਲਈ ਇੱਕ ਤਾਂ ਮੈਂ ਥੋੜਾ ਓਵਰ ਏਜ ਸੀਗਾ ਕਿਉਂਕਿ ਮੈਂ ਆਲਰੇਡੀ ਹੈਡ ਸਰਵ 10 ਇਅਰਸ ਇਨ ਦੀ ਇੰਡੀਅਨ ਆਰਮੀ ਤੇ ਉਹ ਕਰਕੇ ਫਿਰ ਮੈਂ ਇੱਥੇ ਆਇਆ ਸੀਗਾ ਸੋ ਇੱਥੇ ਆ ਕੇ ਫਿਰ ਰਿਜ਼ਰਵ ਫੁੱਲ ਟਾਈਮ ਜਾਣ ਲਈ ਆਈ ਹੈਵ ਟੂ ਏਜ ਵਰਸਸ ਸਰਵਿਸ ਦਾ ਨਾ ਉਹ ਥੋੜਾ ਮਿਸਮੈਚ ਜਾ ਹੋ ਜਾਂਦਾ ਹੈ ਨਾ ਸੋ ਮੈਂ ਕਿ ਆਰਮੀ ਰਿਜ਼ਰਵ ਇਜ਼ ਮੋਰ ਫਲੈਕਸੀਬਲ ਯੂ ਕੈਨ ਜੁਆਇਨ ਫਰੋਮ 18 ਟਿਲ 55 18 ਤੋਂ 55 ਸਾਲ ਤੱਕ ਦੀ ਉਮਰ ਦੇ ਵਿੱਚ ਕਰ ਸਕਦੇ ਹੋ ਜੁਆਇਨ ਕਰ ਸਕਦੇ ਹੋ ਤੇ ਇਹਦੇ ਤੋਂ ਵਾਂਸ ਯੂ ਆਰ ਇਨ ਦ ਰਿਜ਼ਰਵ ਯੂ ਹੈਵ ਦੀ ਆਪਸ਼ਨ ਆਫ ਜੁਆਇਨਿੰਗ ਦ ਸਵਿਚਿੰਗ ਓਵਰ ਟੂ ਰੈਗੂਲਰ ਅੱਛਾ ਉਹ ਫਲੈਕਸੀਬਿਲਿਟੀ ਹੈਗੀ ਹੈ ਪਰ ਮੈਂ ਦੱਸੋ ਤੁਸੀਂ ਜਿੱਦਾਂ ਕਹਿੰਦੇ 18 ਸਾਲ ਤੋਂ ਜੇ ਤੁਸੀਂ ਪਹਿਲਾਂ ਹੀ ਯੰਗ ਏਜ ਤੋਂ ਫੋਕਸ ਹੋ ਤੁਸੀਂ ਉਦੋਂ 18 ਤੋਂ ਤੁਸੀਂ ਜ਼ੋਰ ਨਾਲ ਕਿਤੇ ਪਹੁੰਚ ਸਕਦੇ ਹੋ ਫੁੱਲ ਟਾਈਮ ਦੇ ਵਿੱਚ ਹਾਂਜੀ ਉਹ ਯੂ ਹੈਵ ਟੂ ਸਟਿਕ ਟੂ ਇਟ ਉਹ ਕਿਸੇ ਵੀ ਜੌਬ ਦੇ ਵਿੱਚ ਹਾਂਜੀ ਜੇ ਤੁਸੀਂ ਕਿਸੇ ਵੀ ਚੀਜ਼ 'ਚ ਐਕਸੈਲ ਕਰਨਾ ਨਾ ਯੂ ਹੈਵ ਟੂ ਸਟਿਕ ਟੂ ਇਟ ਆ ਜਿਹੜੇ ਆਪਾਂ ਜਿੰਨੇ ਵੀ ਇੰਟਰਨੈਸ਼ਨਲ ਪਲੇਅਰਸ ਲਾ ਲਓ ਓਲੰਪੀਅਨਸ ਲਾ ਲਓ ਹੈ ਨਾ ਤੁਸੀਂ ਦੇਖੋਗੇ ਕਿ ਇਹਨਾਂ ਵਿੱਚੋਂ ਜਿਹੜੇ ਐਕਚੁਅਲ ਟੈਲੈਂਟਡ ਲੋਕ ਨੇ ਉਹ ਬੜੇ ਘੱਟ ਨੇ ਤੇ ਜਿਹੜੇ ਉਸ ਲੈਵਲ ਤੱਕ ਪਹੁੰਚੇ ਨੇ ਨਾ ਉਹ ਇਸ ਕਰਕੇ ਪਹੁੰਚੇ ਨੇ ਬਿਕੋਜ਼ ਉਹ ਉਸ ਇੱਕ ਉਹਨਾਂ ਦਾ ਫੋਕਸ ਉਹਦੇ ਵਿੱਚ ਲੱਗਾ ਰਿਹਾ ਦੇ ਜਸਟ ਸਟਕ ਟੂ ਇਟ ਹੈ ਨਾ ਥਰੂ ਫਰੋਮ ਦੇ ਚਾਈਲਡਹੁੱਡ they continue doing what they were doing irrespective of all the oppositions that they faced all the hurdles that they faced and all the difficulties that they faced they just stuck to it and hence they became so proficient in that and they reached that level ਦੇਖੋ ਪ੍ਰੋਗਰਾਮ ਦਾ ਫਾਇਦਾ ਮੈਂ ਜਦੋਂ ਸ਼ੁਰੂ ਕਰਕੇ ਹਟਿਆ ਪਲੀਜ਼ ਦੇਖਿਆ ਕਰੋ ਬਹੁਤ ਫਾਇਦਾ ਓਨੈਸਟਲੀ ਕਿਉਂਕਿ ਜਾਗਰਣ ਤੁਹਾਨੂੰ ਵੇਕ ਕਰਦਾ ਇੱਕ ਤਰ੍ਹਾਂ ਦਾ ਜਿੱਦਾਂ ਮੈਂ ਹੁਣ ਕਹਿ ਕੇ ਕਿ ਤੁਸੀਂ 15-16 ਸਾਲ ਦੇ ਤੁਸੀਂ ਮਾਈਂਡ ਬਣਾ ਲਿਆ ਨਾ ਰਾਈਟ ਐਟ ਦ ਟਾਈਮ ਜਦੋਂ ਐਂਟਰੀ ਏਜ ਹੁੰਦੀ ਹੈ ਤੁਸੀਂ ਜਾ ਕੇ ਕੁਝ ਨਾ ਕੁਝ ਬਣ ਸਕਦੇ ਹੋ ਯੂ ਡੋਂਟ ਵੇਸਟ ਟਾਈਮ ਯਾ ਔਰ ਮੈਂ ਤੁਹਾਨੂੰ ਦੱਸਾਂ ਨਾ ਮੇਰੇ ਵਾਂਗੂ ਨਾ ਹੋ ਕਿ ਅੱਜ ਮੈਂ ਸੋਚਦਾ ਕਿ ਮੇਰੀ ਜ਼ਿੰਦਗੀ ਰਿਵਰਸ ਚਲੀ ਜਾਏ ਤਾਂ ਮੈਂ ਵਾਪਸ ਸ਼ੁਰੂ ਕਰਾਂ ਨਹੀਂ ਬੜਾ ਦੁੱਖ ਹੁੰਦਾ ਫਿਰ ਜਿੱਥੇ ਬੰਦਾ ਬੈਠਾ ਠੀਕ ਬੈਠਾ ਰੱਬ ਦਾ ਸ਼ੁਕਰਾਨਾ ਕਰੋ ਕਿਉਂਕਿ ਉਹ ਵੀ ਬੜਾ ਅੱਛਾ ਬੜੇ ਅੱਛਾ ਬਿਹਤਰ ਹੈਗਾ ਤੇ ਲੇਕਿਨ ਕਿਉਂਕਿ ਫਿਰ ਉਹ ਆਪਣੇ ਆਪ ਨੂੰ ਕੰਸੋਲੇਸ਼ਨ ਦੇਣੀ ਪੈਂਦੀ ਹੈ ਯਾ ਕਿ ਮੈਂ ਚਲੋ ਠੀਕ ਹੈਗਾ ਇਹ ਹੈਗਾ ਉਹ ਹੈਗਾ ਲੇਕਿਨ ਮੇਰਾ ਦਿਮਾਗ ਮੇਰਾ ਮਨ ਮੇਰੀ ਫੈਮਿਲੀ ਦਾ ਜਿਹੜਾ ਸੀ ਨਾ ਮੇਰਾ ਆਰਮੀ ਦਾ ਸੀਗਾ ਬਹੁਤ ਜ਼ਿਆਦਾ ਯਾਰ ਬੜੀ ਕਿਉਂਕਿ ਮੈਂ ਬੜਾ ਐਨਵੀ ਕਰਦਾ ਇੱਦਾਂ ਦੀ ਚੀਜ਼ਾਂ ਨੂੰ ਕਿਉਂਕਿ ਤੁਸੀਂ ਕਦੀ ਗਲਤ ਕੰਮ ਕਰ ਹੀ ਨਹੀਂ ਸਕਦੇ ਜਦੋਂ ਤੁਸੀਂ ਦੋ ਚੀਜ਼ਾਂ ਪਾ ਲਈਆਂ ਇੱਕ ਦਸਤਾਰ ਰੱਖ ਲਈ ਤੇ ਇੱਕ ਯੂਨੀਫਾਰਮ ਪਾ ਲਈ ਹਾਂਜੀ ਵੈਲ ਗੱਲ ਤਾਂ ਤੁਹਾਡੀ ਠੀਕ ਹੈਗੀ ਇਟ ਬ੍ਰਿੰਗਸ ਲੋਟ ਆਫ ਰਿਸਪੌਂਸਿਬਿਲਿਟੀ ਐਜ਼ ਵੈਲ ਇਟ ਡਸ ਨਾ ਹੈ ਨਾ ਸੋ ਐਂਡ ਯੂ ਲਰਨ ਟੂ ਲਿਵ ਵਿਦ ਦੈਟ ਰਿਸਪੌਂਸਿਬਿਲਿਟੀ ਅੱਛਾ ਵਾਟ ਯੂ ਐਕਚੁਅਲੀ ਡੂ ਮੈਨੂੰ ਸਮਝਾਓ ਤੁਸੀਂ ਕੀ ਕਰਦੇ ਹੋ ਐਕਚੁਅਲੀ ਵਿਦ ਦੀ ਆਰਮੀ ਸੋ ਇਸ ਵੇਲੇ ਮੇਰਾ ਜਿਹੜਾ ਕਰੰਟ ਰੋਲ ਹੈਗਾ ਸੋ ਆਈ ਵਰਕ ਐਜ਼ ਆਪਸ ਆਫਸਰ ਫॉर ਮਾਈ ਸਕੁਆਡਨ ਜਿਹੜੀ ਸਕੁਆਡਨ ਦੀ ਟ੍ਰੇਨਿੰਗ ਹੁੰਦੀ ਹੈ ਜਿਹੜੇ ਸਾਡੇ ਟਰੂਪਸ ਨੇ ਉਹਨਾਂ ਦਾ ਕਰੀਅਰ ਪਾਥ ਹੈਗਾ ਟ੍ਰੇਨਿੰਗ ਦਾ ਹੈ ਨਾ ਉਹਨਾਂ ਨੇ ਕਿੱਦਾਂ ਆਪਣੇ ਟ੍ਰੇਨਿੰਗ ਕੋਰਸਿਸ ਕਰਕੇ ਤੇ ਨੈਕਸਟ ਰੈਂਕ ਲੈ ਕੇ ਅੱਗੇ ਪ੍ਰੋਗਰੈਸ ਕਰਨਾ ਹੈ ਤੇ ਜਿਹੜੀ ਸਾਡੀ ਕੰਬਾਈਨਡ ਟ੍ਰੇਨਿੰਗ ਹੁੰਦੀ ਹੈ ਵੀਕਐਂਡਸ ਦੇ ਉੱਤੇ ਅਸੀਂ ਮਹੀਨੇ ਦੇ ਵਿੱਚ 1 ਜਾਂ 2 ਵੀਕਐਂਡ ਇਕੱਠੇ ਹੋ ਕੇ ਟ੍ਰੇਨਿੰਗ ਕਰੀਦੀ ਹੈ ਐਜ਼ ਅ ਟਰੂਪ ਐਜ਼ ਅ ਸੈਕਸ਼ਨ ਐਂਡ ਆਲ ਦੈਟ ਸੋ ਉਹ ਸਾਰੀ ਪਲੈਨਿੰਗ ਦੇ ਉਹਦੇ ਨਜ਼ਰ ਰੱਖਣੀ ਤੇ ਸਾਡੇ ਕੋਲ ਪਰਮਾਨੈਂਟ ਸਟਾਫ ਵੀ ਹੈਗੇ ਨੇ ਜਿਹੜੇ ਐਕਚੁਅਲ ਸਾਰਾ ਪਲੈਨਿੰਗ ਵਗੈਰਾ ਕਰਦੇ ਨੇ ਰੈਕੀ ਵਗੈਰਾ ਕਰਦੇ ਨੇ ਬਟ ਐਜ਼ ਪਾਰਟ ਟਾਈਮਰ ਜਿੰਨਾ ਵੀ ਮੈਨੂੰ ਟਾਈਮ ਮਿਲਦਾ my job is what I'm expected to do is to keep an eye on all those kind of things and keep pushing people to finish their courses ਜਿਹੜੀ ਸਾਡੀ ਸਾਲ ਦੀ ਟ੍ਰੇਨਿੰਗ ਹੁੰਦੀ ਹੈ ਫਿਜ਼ੀਕਲ ਟੈਸਟਸ ਹੈਗੇ ਨੇ ਜਿਹੜੀ ਆਨਲਾਈਨ ਟ੍ਰੇਨਿੰਗ ਹੈਗੀ ਹੈ ਨਾ ਤੇ ਬਾਕੀ ਜਿੰਨਾ ਵੀ ਸੋ ਦੈਟ ਵੀ ਸਟੇ ਕਰੰਟ ਟੂ ਆਵਰ ਰੋਲ ਜਿਹੜੇ ਡਰਾਈਵਰਸ ਨੇ ਉਹਨਾਂ ਦੇ ਆਪਣੇ ਬੀ ਕੈਟਾਗਰੀ ਕੋਰਸਿਸ ਸੀ ਕੈਟਾਗਰੀ ਕੋਰਸਿਸ ਡੀ ਕੈਟਾਗਰੀ ਕੋਰਸਿਸ ਇਹ ਆਰਮੀ ਕਰਾਉਂਦੀ ਹੈ ਸੋ ਮੇਕ ਸ਼ੋਰ ਕਿ ਤੁਸੀਂ ਹੁਣ ਕੋਈ ਇੱਕ ਪਹਿਲਾ ਕੋਰਸ ਕਰ ਲਿਆ ਨਾਓ ਸਟਾਰਟ ਥਿੰਕਿੰਗ ਅਬਾਊਟ ਦ ਨੈਕਸਟ ਵਨ ਉਹਦੀ ਤਿਆਰੀ ਲਈ ਤੁਹਾਨੂੰ ਕੀ ਚਾਹੀਦਾ ਹੈ ਉਹਨੂੰ ਫਿਟ ਹੋਣ ਲਈ ਤੁਹਾਨੂੰ ਕੋਰਸ ਤੇ ਅਟੈਂਡ ਕਰਨ ਲਈ ਕਿਹੜੀ ਰਿਕੁਆਇਰਮੈਂਟਸ ਹੈਗੀਆਂ ਉਹ ਸਾਰਾ ਟੇਕ ਕੇਅਰ ਕਰਨਾ ਅੱਛਾ ਜਿਹੜੇ ਤੁਹਾਨੂੰ ਕੋਈ ਐਡਵਾਂਟੇਜਸ ਜਾਂ ਪਰਕਸ ਮਿਲਦੇ ਨੇ ਰਿਜ਼ਰਵ ਤੇ ਪਰਮਨੈਂਟ ਦਾ ਕੋਈ ਡਿਫਰੈਂਟ ਹੈਗਾ ਕਿ ਕੋਈ ਫਰਕ ਨਹੀਂ ਉਹਦੇ 'ਚ ਥੋੜਾ ਫਰਕ ਹੈਗਾ ਕਿ ਰਿਜ਼ਰਵਸ ਨੂੰ ਥੋੜਾ ਮੈਡੀਕਲ ਉਹਨਾਂ ਦਾ ਅਲੱਗ ਹੈਗਾ ਫ੍ਰੀ ਮਿਲ ਜਾਂਦਾ ਹੈ ਸਾਨੂੰ ਥਰੂ NHS ਜਾਣਾ ਪੈਂਦਾ ਹੈ ਜਦ ਕਿ ਹਜੇ ਮੇਰੇ ਖਿਆਲ ਸ਼ਾਇਦ ਗੱਲਬਾਤ ਹੋ ਰਹੀ ਹੈ ਕਿ ਸ਼ਾਇਦ ਰਿਜ਼ਰਵਸ ਨੂੰ ਵੀ ਥੋੜੇ ਹੋਰ ਇੱਦਾਂ ਦੇ ਪਰਕਸ ਮਿਲਣੇ ਚਾਹੀਦੇ ਬਟ ਜਿੱਦਾਂ ਮੈਂ ਕਿਹਾ ਕਿ ਰਿਜ਼ਰਵਸ ਦੇ ਵਿੱਚ ਵੀ ਆਪਸ਼ਨ ਹੈਗਾ ਜੇ ਤੁਸੀਂ ਫੁੱਲ ਟਾਈਮ ਕੰਮ ਕਰਨਾ ਹੈ ਨਾ ਸੋ ਇੱਕ ਤੇ ਸਮਥਿੰਗ ਨੋਨ ਐਜ਼ ਫੁੱਲ ਟਾਈਮ FTRS ਫੁੱਲ ਟਾਈਮ ਰਿਜ਼ਰਵ ਸਕੀਮ ਉਹਦੇ ਵਿੱਚ ਯੂ ਆਰ ਐਜ਼ ਗੁੱਡ ਐਜ਼ ਰੈਗੂਲਰਸ ਸੋ ਉਹ ਫਿਰ ਅੱਛਾ ਰਿਜ਼ਰਵ ਫੁੱਲ ਟਾਈਮ ਹਾਂਜੀ
क्या बात है, मैं समझ गया। so once you're doing that, you get all the perks as regular army. ਉਹਨਾਂ ਦੀ pay scale ਜਿਹੜੇ pay and perks, everything, allowances and all you'll get as per the regular ਯਾਰ army. ਦੇਖੋ ਮੈਂ ਨਾ ਮੇਰਾ ਦਿਮਾਗ ਖੁੱਲ ਜਾਂਦਾ ਇੱਦਾਂ ਚੀਜ਼ਾਂ ਬਿਕੋਜ਼ ਮੈਂ ਇੱਕ ਇਨਸਾਨ ਨੂੰ ਹੈਗਾ ਜਦੋਂ ਮੈਂ ਕਿਸੇ ਦੀ ਕੋਈ ਅੱਛੀ ਚੀਜ਼ ਦੇਖਦਾ ਮੈਂ ਕੰਪਲੀਮੈਂਟ ਕਰਦਾ ਕਦੀ ਵੀ ਜੈਲਸੀ ਕਰਕੇ ਤੁਸੀਂ ਕਦੀ ਕਿਤੇ ਨਹੀਂ ਪਹੁੰਚੋਗੇ ਅਗਰ ਜੇ ਖੁਦ ਨਹੀਂ ਬਣ ਸਕੇ ਨਾ ਜੋ ਬਣਿਆ ਉਹਨੂੰ ਸਪੋਰਟ ਕਰੋ ਉਹਨੂੰ ਇਨਕਰੇਜ ਕਰੋ ਆਪਣਾ ਵੀ ਪ੍ਰਾਊਡ ਕਿ ਤੁਹਾਡਾ ਆਪਣਾ ਕਮਿਊਨਿਟੀ ਦਾ ਬੰਦਾ ਇੱਥੇ ਤੱਕ ਪਹੁੰਚਿਆ ਇਹ ਬੜੀ ਅੱਛੀ ਚੀਜ਼ ਹੈ ਇਹ ਵੀ ਇੱਕ ਅੱਛਾ ਪੜ੍ਹਨ ਹੈਗਾ ਕਿਉਂਕਿ ਤੁਸੀਂ ਕੋਈ ਬੁਰਾ ਕਿਸੇ ਦਾ ਬੁਰਾ ਕਰਨਾ ਨਹੀਂ ਸੋਚਣਾ ਵੀ ਬੁਰਾ ਖਰਾਬ ਹੁੰਦਾ ਉਹ ਵੀ ਪਾਪ ਹੈ ਸਹੀ ਗੱਲ ਹੈ ਉਹ ਵੀ ਪਾਪ ਹੈ ਬਿਲਕੁਲ ਸਹੀ ਗੱਲ ਹੈ ਤੇ ਹੁਣ ਮੈਂ ਤੁਸੀਂ ਮੇਰਾ ਦਿਮਾਗ ਆਪਣਾ 9 ਤੋਂ 5 ਕੰਮ ਕਰਦੇ ਹੋ ਰੈਗੂਲਰ ਲਾਈਫ ਹੋ ਜਾਂਦੀ ਹੈ ਇਟਸ ਲਾਈਕ ਉਹ ਕਰੀਅਰ ਬੈਲਟ ਸੁਬਾਹ ਉੱਠੇ ਕੰਮ ਤੇ ਚਲੇ ਗਏ ਘਰ ਆ ਗਏ ਫਿਰ ਸੌਂ ਗਏ ਫਿਰ ਕੰਮ ਤੇ ਚਲੇ ਗਏ ਇਹਦੀ ਵੈਰਾਈਟੀ ਕਿੰਨੀ ਹੈ ਯਾਰ ਹਾਊ ਮਚ ਕਿੰਨੀ ਫੈਸਿਲਿਟੀ ਕਿੰਨੀ ਇੱਕ ਚੀਜ਼ ਜਿਹੜੀ ਰਿਸਪੈਕਟ ਹੈਗੀ ਦੈਟ ਯੂ ਕੈਨ ਬਾਈ ਹਾਂਜੀ ਨਹੀਂ ਉਹ ਵੀ ਮੈਂ ਅੱਗੇ ਵੀ ਗੱਲ ਕੀਤੀ ਕਿ ਆਪਸ਼ਨਸ ਥੋੜੀ ਵੱਧ ਜਾਂਦੀਆਂ ਨੇ ਕਿ ਵੀਕਐਂਡ ਤੇ ਜਿੱਦਾਂ ਫੋਰ ਐਗਜ਼ਾਮਪਲ ਹੈ ਨਾ ਮੈਂ ਦੇਖਿਆ ਜਦੋਂ ਸਾਡੇ ਹੁਣ ਕ੍ਰਿਸਮਸ ਤੇ ਟ੍ਰੇਨਿੰਗ ਆਫ ਹੋ ਜਾਣੀ ਹੈ ਨਾ 2 ਹਫ਼ਤਿਆਂ ਲਈ ਟ੍ਰੇਨਿੰਗ ਬਿਲਕੁਲ ਬੰਦ ਹੋਣੀ ਫਿਰ ਜਨਵਰੀ 'ਚ ਸ਼ੁਰੂ ਹੋਣੀ ਹੈ ਸੋ ਉਹ ਪੀਰੀਅਡ ਦੇ ਵਿੱਚ ਤੁਹਾਡਾ ਸਿਰਫ ਨਾਰਮਲ ਆਫਿਸ ਟੂ ਦਾ ਜੌਬ ਰਹਿਣਾ ਸਵੇਰੇ ਉੱਠ ਕੇ ਕੰਮ ਤੇ ਗਏ ਸ਼ਾਮੀ ਆ ਕੇ ਜਾਂ ਤਾਂ ਜਿਮ ਚਲੇ ਗਏ ਜਾਂ ਟੀਵੀ ਲਾ ਲਿਆ ਜਾਂ ਯਾਰਾਂ ਦੋਸਤਾਂ ਦੇ ਨਾਲ ਬਹਿ ਗਏ ਤੇ ਉਹਦੇ ਵਿੱਚ ਫਿਰ ਇੱਕ ਆਪਸ਼ਨ ਹੁੰਦਾ ਕਿ ਟਿਊਜ਼ਡੇ ਸ਼ਾਮ ਨੂੰ ਸਾਡੀ ਟ੍ਰੇਨਿੰਗ ਹੁੰਦੀ ਹੈ ਅਸੀਂ ਉੱਠ ਕੇ ਇੱਥੇ ਆਉਂਦੇ ਉਹ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ এনवायरमेंट ਚੇਂਜ ਹੋ ਜਾਂਦਾ ਵੀਕਐਂਡ ਤੇ ਜਦੋਂ ਅਸੀਂ ਐਕਸਰਸਾਈਜ਼ ਤੇ ਜਾਈਦੇ ਆ ਬਾਹਰ ਗ੍ਰੀਨਰੀ ਦੇ ਵਿੱਚ ਜੰਗਲਾਂ ਦੇ ਵਿੱਚ ਹੈ ਨਾ ਕਦੀ ਇੰਡੋਰਸ ਵੀ ਹੁੰਦੀ ਹੈ ਆਊਟਡੋਰਸ ਵੀ ਹੁੰਦੀ ਹੈ ਫਾਇਰਿੰਗ ਕਰੀਦੀ ਹੈ ਕਦੀ ਕਿਸੇ ਵੀਕਐਂਡ ਤੇ ਕਦੀ ਤੇ ਜਾ ਕੇ ਫਿਜ਼ੀਕਲ ਟੈਸਟ ਹੁੰਦੇ ਨੇ ਤੇ ਆਪਣਾ ਟੈਕਟਿਕਸ ਵਗੈਰਾ ਅਰਬਨ ਵਾਰਫੇਅਰ ਦੇ ਉੱਤੇ ਹੁਣ ਸਾਡੀ ਆਉਣ ਵਾਲੀ ਹੈਗੀ ਐਕਸਰਸਾਈਜ਼ ਸੋ ਦੇयर ਇਜ਼ ਲੋਟ ਆਫ ਵੈਰਾਈਟੀ things to do and learn and teach and learn in process in the whole thing. ਇੱਕ ਦੇਖੋ ਜਿੱਦਾਂ ਕੱਲ੍ਹ ਜਦੋਂ ਗੱਲ ਕਰਦੇ ਨਾ ਮੇਰਾ ਕੁਝ ਲਿਖਿਆ ਮੇਰੇ ਦਿਮਾਗ 'ਚ ਗੱਲਾਂ ਆ ਜਾਂਦੀਆਂ ਇੰਡੀਅਨ ਬੋਰਨ ਹੋਏ ਤੁਸੀਂ ਹਾਂਜੀ ਆਮਿਸ਼ ਕੰਮ ਕਰਦੇ ਸੀਗੇ ਹਾਂਜੀ ਐਂਡ ਉੱਥੇ ਆਮਿਸ਼ ਕੰਮ ਕਰਨਾ ਯੂ ਬਲੈਂਡ ਇਨ ਵੈਰੀ ਕੁਇਕਲੀ ਉਹੀ ਕਲਚਰ ਉਹੀ ਸਾਰਾ ਕੁਝ ਉਹ ਹੈਗਾ ਆ ਯੂ ਆਰ ਨਾਟ ਆਡ ਵਨ ਆਊਟ ਤੁਸੀਂ ਸਟੈਂਡ ਆਊਟ ਨਹੀਂ ਹੁੰਦੇ ਵਿੱਚ ਮਿਕਸ ਹੋ ਜਾਂਦੇ ਹੋ ਤੇ ਇੱਕ ਬਾਹਰਲੀ ਕੰਟਰੀ ਚਾਣ ਕੇ ਵਨ ਆਫ ਦ ਬਿਗੇਸਟ ਵੈਸਟਰਨ ਕੰਟਰੀ ਲਾਈਕ ਤੁਸੀਂ ਅਮਰੀਕਾ ਲੈ ਲਓ UK ਲੈ ਲਓ ਜਿਹੜੇ ਰੀਅਲੀ ਵੈਲ ਵੈਸਟਰਨ ਕੰਟਰੀ ਹੈਗੇ ਦ ਵਰਲਡ ਕੈਪੀਟਲ ਹੈਗੇ ਨੇ ਉੱਥੇ ਆਣ ਕੇ ਇੱਕ ਗੋਰੇ ਦੇ ਬਰਾਬਰ ਯੂਨੀਫਾਰਮ ਪਾ ਕੇ ਉਹਦੇ ਸਟੈਂਡਰਡ ਨਾਲ ਖੜਾ ਹੋਣਾ you have to be twice smarter than that guy to balance out with him if you know what I'm trying to say ਨਹੀਂ ਉਹ you got to shine out no ਹਾਂਜੀ ਨਹੀਂ ਉਹ ਮੈਂ ਥੋੜੇ ਦਿਨ ਪਹਿਲੇ ਕਿਸੇ ਨਾਲ ਗੱਲ ਵੀ ਕਰ ਰਿਹਾ ਸੀਗਾ ਕਿ you always should compete with the best ਹੈ ਨਾ ਜੇ ਆਪਣੇ ਆਪ ਨੂੰ ਸੁਧਾਰਨਾ ਹੈ ਤੁਹਾਡੀ ਆਪਣੀ ਸੰਗਤ ਜਿਹੜੀ ਹੈ ਉਹ ਚੰਗੀ ਹੋਣੀ ਚਾਹੀਦੀ ਹੈ ਸੋ ਇਫ ਯੂ ਆਰ ਕੰਪੀਟਿੰਗ ਵਿਦ ਦ ਬੈਸਟ ਹੈ ਨਾ ਤਾਂ ਆਪਣੇ ਆਪ ਆਪਣੀ ਦੇ ਵਿੱਚ ਵੀ ਸੁਧਾਰ ਆਏਗਾ ਹੈ ਨਾ ਸੋ ਥਿੰਗਸ ਦੈਟ ਯੂ ਨੀਡ ਟੂ ਲਰਨ ਯੂ ਲਰਨ ਆਟੋਮੈਟਿਕਲੀ so your own performance and attitude and aptitude will go up definitely so that makes a huge difference ਮੇਰਾ ਅੱਜ ਦਾ ਮਕਸਦ ਪਹਿਲਾਂ ਤਾਂ ਤੁਹਾਨੂੰ ਇੰਸਪਾਇਰ ਕਰਨਾ which I'm doing it very well I think I am thank you ji most important ਚੀਜ਼ ਕੀ ਹੈਗੀ ਨਾ I want somebody out there ਕਿ ਮੈਨੂੰ ਪਲੀਜ਼ ਇੱਕ ਦਿਨ ਕਹੇ ਕਿ ਮੈਂ ਨਾ ਮੇਰੀ ਲਾਈਫ ਚੇਂਜ ਹੋ ਗਈ ਮੈਂ ਅਕਾਲ ਚੈਨਲ ਤੇ ਤੁਹਾਡਾ ਗੈਸਟ ਦੇਖਿਆ ਸੀਗਾ ਲੈਫਟੀਨੈਂਟ ਕਮਲਦੀਪ ਸਿੰਘ ਸੰਧੂ ਤੇ ਮੈਂ ਉਹਨੂੰ ਦੇਖ ਕੇ ਨਾ ਮੇਰੀ ਲਾਈਫ ਚੇਂਜ ਹੋ ਗਈ ਬਿਕੋਜ਼ I really want to see that happen ਉਹਦੇ 'ਚ ਦੇਖੋ ਕੀ ਹੈ ਨਾ ਜਿੱਦਾਂ ਮੈਂ ਕਹਿ ਕੇ ਹਟਿਆ ਮੈਨੂੰ ਖੁਸ਼ੀ ਹੋਏਗੀ ਕਿ ਯਾਰ ਅਸੀਂ ਮੇਰਾ ਸ਼ੋਅ ਦੇਖ ਕੇ ਬੰਦੇ ਦੀ ਲਾਈਫ ਬਣ ਗਈ ਮੇਰੇ ਲਈ ਦੁਆ ਕਰੇਗਾ ਤੁਹਾਡੇ ਲਈ ਦੁਆ ਕਰੇਗਾ ਇਹ ਆਪਣੀ ਮੰਗਣ ਨਾਲ ਨਹੀਂ ਲੱਗਦੀ ਕੋਈ ਦੂਸਰਾ ਮੰਗਦਾ ਉਹਦੀ ਛੇਤੀ ਲੱਗਦੀ ਹੈ ਬਾਕੀ ਜਿਹੜੇ ਮਿਲਣਾ ਰੱਬ ਨੇ ਉਹ ਦੇਣਾ ਉਹ ਤਾਂ ਦਿੰਦਾ ਹੀ ਹੈਗਾ ਪਰ ਜਿੰਨੇ ਲੋਕ ਅੱਛੇ ਦੁਆ ਕਰਨਗੇ ਉਹਦਾ ਬਿਹਤਰ ਹੁੰਦਾ ਮੈਨੂੰ ਨਾ ਐਟ ਦਾ ਮੋਮੈਂਟ ਕੋਈ ਡਿਸਐਡਵਾਂਟੇਜ ਨਹੀਂ ਲੱਗਦਾ ਮੈਨੂੰ ਤੁਸੀਂ ਦੱਸੋ one disadvantage ਕੀ ਹੋ ਸਕਦਾ ਕਿ ਬੰਦੇ ਕਿਉਂ ਨਹੀਂ ਜਾਂਦੇ what are they worried about well I think ਆਰਮੀ ਦੇ ਬਾਰੇ ਨਾ ਬੜੀ ਮਿਥਸ ਨੇ ਕਿ ਐਕਚੁਅਲ ਆਰਮੀ ਦੇ ਬਾਰੇ ਲੋਕਾਂ ਨੂੰ ਜ਼ਿਆਦਾ ਪਤਾ ਨਹੀਂ ਹੈਗਾ ਸਾਨੂੰ ਲੱਗਦਾ ਕਿ ਆਰਮੀ ਦੇ ਵਿੱਚ ਹਮੇਸ਼ਾ ਆ ਕੇ ਹਮੇਸ਼ਾ ਜੰਗ ਹੀ ਲੜਨੀ ਹੈ ਗੱਲ ਫੜਾ ਦੇਣੀ ਤੇ ਬਾਰਡਰ ਤੇ ਪੈਦਾ ਹਾਂਜੀ ਇੱਦਾਂ ਦਾ ਕੋਈ ਉਹ ਨਹੀਂ ਹੈਗਾ ਆਰਮੀ ਇਜ਼ ਅ ਵੇ ਆਫ ਲਾਈਫ ਹੈ ਨਾ it's a profession yes it's a very professional sort of institution ਤੇ ਇੱਥੇ ਆ ਕੇ ਤੁਹਾਨੂੰ it's the way to look at it is that firstly it's giving you a part-time job ਹੈ ਨਾ ਅੱਜ ਦੇ ਜਿਹੜੇ ਮਾਹੌਲ ਚੱਲ ਰਹੇ ਨੇ cost of living is going up so it never hurts to do something in your spare time and get paid for it ਤੇ ਦੂਜੀ ਗੱਲ ਹੈ ਕਿ the skills that you learn ਹੁਣ ਸਾਡੇ ਕੋਲ ਇੱਥੇ ਸਾਊਥ ਹਾਲ ਦੇ ਵਿੱਚ ਜਿਹੜੀ ਸਕਾਡਨ ਹੈ ਸਾਡੇ ਕੋਲ ਡਰਾਈਵਰਸ ਨੇ ਮੈਡੀਕਲ ਸਪੈਸ਼ਲਿਸਟ ਨੇ HR ਸਪੈਸ਼ਲਿਸਟ ਨੇ ਸ਼ੈਫਸ ਨੇ ਹੈ ਨਾ ਅਤੇ ਕਮਿਊਨੀਕੇਸ਼ਨ ਸਪੈਸ਼ਲਿਸਟ ਨੇ ਆਹ ਸਾਰੇ ਸਕਿੱਲਸ ਤੁਹਾਨੂੰ ਇੱਥੇ ਸਪੇਅਰ ਟਾਈਮ 'ਚ
ਸਿੱਖਣ ਨੂੰ ਮਿਲ ਰਹੇ ਨੇ। ਅੱਜ ਨੂੰ ਕੀ ਚੀਜ਼ ਹੁੰਦੀ ਹੈ ਓਨੈਸਟਲੀ ਕਹਿੰਦਾ ਪਿਆ ਤੁਸੀਂ ਦੇਖੋ ਜੋ ਤੁਹਾਡੇ ਤੁਸੀਂ ਵੇਖ ਕੇ ਗੈਸਟ ਆਉਂਦੇ ਪਤਾ ਲੱਗਦਾ ਦਿਸ ਇਜ਼ ਵਾਟ ਆਮ ਟ੍ਰਾਈਂਗ ਟੂ ਸ਼ੋ ਜਿਹੜੇ ਵੀ ਲੋਕ ਬੱਚੇ ਘਰ ਬੈਠੇ ਨੇ ਨਾ ਤੁਸੀਂ ਆਪਣਾ ਵੀ ਕੰਮ ਕਰੀ ਜੋ ਇਹ ਵੀ ਕਰ ਸਕਦੇ ਹੋ ਔਰ ਇੱਕ ਦੇਖੋ ਜਿਹੜੇ ਪਾਰਟ ਟਾਈਮ ਕੰਮ ਹੁੰਦਾ ਉਹਦੀ ਵੈਲਿਊ ਨਹੀਂ ਹੁੰਦੀ ਸਿਰਫ ਪੈਸਾ ਹੀ ਹੁੰਦਾ ਇੱਥੇ ਰਿਸਪੈਕਟ ਦੇਖੋ ਪਾਰਟ ਟਾਈਮ ਜੌਬ ਦੀ ਜਿਹੜਾ ਓਰੀਜਨਲ ਜੌਬ ਉਹਦੋਂ ਬੈਠੇ ਦਾ ਮੈਨੂੰ ਲੱਗਦਾ ਹੈ ਹਾਂਜੀ ਨਹੀਂ ਯੂ ਕੈਨ ਮੇਕ ਸੋ ਮਚ ਆਊਟ ਆਫ ਇਟ ਯੂ ਕੈਨ ਮਿਨੀਮਮ ਜਿਹੜੀ ਕਮਿਟਮੈਂਟ ਹੈਗੀ ਹੈ ਉਹ ਉਹਦਾ 27 ਦਿਨ ਹੈਗੀ ਹੈ ਪੂਰੇ ਸਾਲ ਦੀ ਬਟ ਯੂ ਕੈਨ put in as many days up to I think 270 days in a year you can commit to the army and work for the army and get paid for it so ਜਿੰਨਾ ਤੁਹਾਡੇ ਕੋਲ ਸਪੇਅਰ ਟਾਈਮ ਹੈਗਾ ਤੁਸੀਂ ਲਾ ਸਕਦੇ ਹੋ ਆਰਮੀ ਵੱਲ ਐਂਡ ਜਿੰਨਾ ਤੁਸੀਂ ਸਪੀਡ ਨਾਲ ਕਰੀਅਰ ਆਪਣਾ ਕਲਾਈਮ ਕਰਨਾ ਹੈ ਇਟਸ ਇੰਟਾਇਰਲੀ ਅਪ ਟੂ ਯੂ ਹੈ ਨਾ ਜਿੰਨੀ ਛੇਤੀ ਤੁਸੀਂ ਕੋਰਸ ਕਰੀ ਜਾਓ ਹੁਣ ਜਿੱਦਾਂ ਡਰਾਈਵਰ ਮੈਂ ਗੱਲ ਕੀਤੀ ਡਰਾਈਵਰਸ ਨੂੰ ਤੁਸੀਂ ਬਿਲਕੁਲ ਅਨਟ੍ਰੇਨਡ ਡਰਾਈਵਰ ਆਓ ਬਾਹਰ ਆਪਾਂ ਕਿੰਨੇ ਪੈਸੇ ਦੇ ਕੇ ਡਰਾਈਵਿੰਗ ਥਿਊਰੀ ਟੈਸਟ ਦਿੰਦੇ ਹਾਂ ਫਿਰ ਡਰਾਈਵਿੰਗ ਸਿੱਖਦੇ ਹਾਂ ਫਿਰ ਡਰਾਈਵਿੰਗ ਟੈਸਟ ਦੇਣ ਦੇ ਪੈਸੇ ਦਿੰਦੇ ਆ ਹੈ ਨਾ ਆਰਮੀ ਦੇ ਵਿੱਚ ਇਹ ਸਾਰਾ ਕੁਝ ਫ੍ਰੀ ਹੈ ਤੁਹਾਨੂੰ ਲਾਇਸੈਂਸ ਮਿਲੇਗਾ ਤੁਹਾਨੂੰ ਟ੍ਰੇਨਿੰਗ ਵੀ ਮਿਲੇਗੀ ਉਹਨੂੰ ਪੇ ਵੀ ਆਰਮੀ ਕਰੇਗੀ ਟਰੱਕ ਚਲਾਉਣਾ ਉਹਦਾ ਲਾਇਸੈਂਸ ਕਿੰਨੇ ਮਹਿੰਗੇ ਨੇ ਵੈਰੀ ਐਕਸਪੈਂਸਿਵ and then gradually from car you move on to bus and coaches and you know gradually you progress and you can go right up to you know the top level of the license ਅੱਛਾ ਸਾਰੇ ਲੜਕੇ ਤੇ ਵੀ ਬੜੇ ਰਿਲੈਕਟਡ ਹੈ ਤੇ ਮੈਨੂੰ ਦੱਸੋ ਫੈਸਿਲਿਟੀਜ਼ ਬਾਈ ਰਿਸਪੈਕਟ ਬਾਈ ਸੇਫਟੀ ਵਾਈਜ਼ ਆਪਣੇ ਲੜਕੇ ਨੂੰ ਕਿੱਦਾਂ ਟ੍ਰੀਟ ਕੀਤਾ ਜਾਂਦਾ ਜੇ ਆਪਣੇ ਲੜਕੇ ਨੇ ਜੁਆਇਨ ਕਰਨਾ ਹੋਵੇ ਆਰਮੀ ਦੇ ਵਿੱਚ ਤਾਂ ਸਾਰੇ ਇਨ ਅ ਟੀਮ ਦੇਅਰ ਐਜ਼ ਅ ਟੀਮ ਹੈ ਨਾ ਕੋਈ ਉਹਦੇ ਵਿੱਚ ਇੱਕ ਵਾਰ ਯੂਨੀਫਾਰਮ ਪਾ ਲਈ ਫਿਰ ਉਹਦੇ ਵਿੱਚ ਕੋਈ ਤੁਹਾਡਾ ਜੈਂਡਰ ਤੁਹਾਡਾ ਕਲਰ ਕਾਸਟ ਰੇਸ ਕੁਛ ਨਹੀਂ ਰਹਿੰਦਾ ਇੱਕ ਵਾਰ ਬਸ ਯੂਨੀਫਾਰਮ ਹੀ ਦਿਸਦੀ ਹੈ ਤੁਹਾਡੇ ਸਾਹਮਣੇ ਜਿਹੜੇ ਟਰੂਪਸ ਹੋ ਗਏ ਆਰਮੀ ਦੀ ਆਪਣੀ ਹਾਇਰਾਰਕੀ ਹੈਗੀ ਹੈ ਹੈ ਨਾ ਉਹਦੇ ਵਿੱਚ ਪ੍ਰਾਈਵੇਟ ਨੇ ਲਾਂਸ ਕੋਪਲ ਸੈਕਸ਼ਨ ਕਮਾਂਡਰ ਪਲਟੂਨ ਕਮਾਂਡਰ ਟਰੂਪ ਕਮਾਂਡਰਸ ਅਤੇ ਇੱਦਾਂ ਕਰਕੇ ਹੈਗੀ ਹੈ ਬਸ ਉਹ ਹਾਇਰਾਰਕੀ ਰਹਿ ਜਾਂਦੀ ਹੈ ਬਾਕੀ ਪਿੱਛੇ ਤੁਹਾਡਾ ਪਾਸਟ ਤੁਸੀਂ ਕੀ ਹੋ ਉਹ ਦੈਟ ਰੀਲੀ ਡਜ਼ਨਟ ਮੈਟਰ ਸੋ ਐਵਰੀਵਨ ਇਜ਼ ਟ੍ਰੀਟਡ ਜਸਟ ਦ ਵੇ ਯੂ ਆਰ ਮੈਂ ਤੁਹਾਨੂੰ ਸ਼ੁਰੂ ਤੋਂ ਪੁੱਛਣਾ ਚਾਹੁੰਦਾ ਸੀ ਭੁੱਲ ਗਿਆ ਮੈਂ ਹੁਣ ਪੁੱਛ ਲੈਂਦਾ ਯੂ ਆਰ ਨੋਨ ਐਜ਼ ਸੈਕੰਡ ਲੈਫਟੀਨੈਂਟ ਹੁਣ ਆਈ ਐਮ ਲੈਫਟੀਨੈਂਟ ਅੱਗੇ ਜਾਂ ਇੱਕ ਸਟਾਰ ਜੇ ਹੁੰਦਾ ਫਿਰ ਉਦੋਂ ਸੈਕੰਡ ਲੈਫਟੀਨੈਂਟ ਫਿਰ ਹੁਣ ਹੁੰਦਾ ਹੈ ਹਾਂਜੀ ਸੋ ਨਾਓ ਆਈ ਐਮ ਲੈਫਟੀਨੈਂਟ ਹੁਣ ਫਿਰ ਤੀਜਾ ਵੀ ਮਿਲ ਜਾਏਗਾ ਤਾਂ ਆਲ ਬਿਕਮ ਸੈਕੰਡ ਕੱਟ ਦਵਾਂ ਮੈਂ ਸੈਕੰਡ ਕੱਟ ਦੇ ਹੋਣਾ ਜੀ ਕੀ ਬਾਤ ਹੈ ਕੀ ਬਾਤ ਹੈ ਅੱਛਾ ਹੁਣ ਹੋਪਫੁਲੀ ਸਾਲ ਕੁ ਬਾਅਦ ਮੈਂ ਇੱਕ ਕੋਰਸ ਹੋਰ ਕਰਨਾ ਹੈ ਜੀ ਉਹ ਤੋਂ ਬਾਅਦ ਫਿਰ ਸ਼ਾਇਦ ਕੈਪਟਨ ਵੀ ਬਣ ਜਾਈਏ ਸੋ ਉਦੋਂ ਫਿਰ 3 ਸਟਾਰ ਹੋ ਜਾਣਗੇ ਅੱਛਾ ਕੈਪਟਨ ਬਣ ਹਾਂ ਹਾਂਜੀ ਯਾ ਸੋ ਹੁਣ ਅਗਲੇ ਸ਼ੋਅ ਤੇ ਜਦੋਂ ਆਵਾਂਗੇ ਸ਼ਾਇਦ ਉਦੋਂ ਕੈਪਟਨ ਪੱਕਾ ਦੇਖੋ ਤੁਸੀਂ ਪਹਿਲਾਂ ਸੈਕੰਡ ਲੈਫਟੀਨੈਂਟ ਹੁਣ ਆਇਆ ਤੁਸੀਂ ਲੈਫਟੀਨੈਂਟ ਹੈਗੇ ਹੋ ਹਾਂਜੀ ਐਂਡ ਮੈਂ ਦੁਆ ਕਰਾਂਗੇ ਪੱਕਾ ਯਾਰ ਬੜੀ ਪ੍ਰਾਊਡ ਮੂਮੈਂਟ ਕਿੱਦਾਂ ਪਰ ਮੈਨੂੰ ਨਾ ਹਾਲੇ ਵੀ ਨਾ ਦੇਖੋ ਆਪਣੀ ਚੋਇਸ ਹੁੰਦੀ ਹੈ ਫਰਮ ਫੈਮਿਲੀ ਸਰਕਮਸਟੈਂਸਿਸ ਦੇ ਟਾਈਮ ਬੜੀ ਫਾਸਟ ਜਾ ਰਿਹਾ ਪਰ ਫਿਰ ਵੀ ਥੋੜੀ ਬਹੁਤੀ ਗੱਲ ਕਰ ਲੈਂਦੇ ਆ ਆਈ ਗੋ ਫੁੱਲ ਹਾਰਟਡ ਫੁੱਲ ਜ਼ਿੰਦਗੀ ਦੇ ਦੇਵਾਂ ਚੀਜ਼ ਦੇ ਵਿੱਚ ਬਿਕੋਜ਼ ਤੁਸੀਂ ਉਹਦਾ ਰਿਜ਼ਲਟ ਦੇਖਦੇ ਹੋ ਤੁਸੀਂ ਰਿਸਪੈਕਟ ਦੇਖਦੇ ਹੋ ਤੁਸੀਂ ਪੋਜੀਸ਼ਨ ਦੇਖਦੇ ਹੋ ਉੱਪਰ ਜਾਂਦੀ ਨਹੀਂ ਜੀ ਸੈਟੀਸਫੈਕਸ਼ਨ ਵੀ ਬੜਾ ਹੈ ਜੌਬ ਸੈਟੀਸਫੈਕਸ਼ਨ ਦਿਸ ਇਜ਼ ਵਾਟ ਆਈ ਮੀਨ ਨਾ ਹੁਣ ਤੁਸੀਂ ਕਿਤੇ ਨੌਕਰੀ ਕਰਦੇ ਹੋ ਤੁਹਾਡੀ ਪਗਾਰ ਵੱਧ ਗਈ ਕਿਸੇ ਨੂੰ ਕੀ ਪਤਾ ਲੱਗਦਾ 1000 ਤੋਂ 2 ਹੋ ਗਏ 2 ਤੋਂ 5 ਹੋ ਗਏ 10 ਤੋਂ 15 ਹੋ ਗਏ ਲੱਖ ਹੋ ਗਿਆ ਇਟ ਮੇਕਸ ਨੋ ਡਿਫਰੈਂਸ ਟੂ ਐਨੀਬਾਡੀ ਹੁਣ ਤੁਸੀਂ 17 ਦਾ ਦੱਸਿਆ ਤੁਹਾਡੇ ਪੋਜੀਸ਼ਨਾਂ ਉੱਪਰ ਜਾਂਦੇ ਨੇ ਉਹ ਚੀਜ਼ ਬੰਦਾ ਯੂ نو ਤੁਸੀਂ ਅਰਨ ਕਰਦੇ ਹੋ ਯਾਰ ਐਦਾਂ ਥੋੜਾ ਮਿਲ ਜਾਂਦੇ ਹੋ ਹਾਂਜੀ ਨਹੀਂ ਆਈ ਮੀਨ ਆਰਮੀ ਇਜ਼ ਅ ਸਿਸਟਮ ਜਿੱਥੇ ਯੂ نو ਯੂ ਲੁਕਡ ਆਫਟਰ and then in turn you have to look after a lot of things as well your troops your equipment है ना so ਉਹ ਜਿੱਦਾਂ ਜਿੱਦਾਂ ਜ਼ਿੰਮੇਵਾਰੀ ਵੱਧਦੀ ਹੈ ਔਰ ਰਿਸਪੌਂਸਿਬਿਲਿਟੀ ਉਸ ਹਿਸਾਬ ਨਾਲ ਵੱਧਦੀਆਂ ਨੇ but the good thing is army trains you really well for that है ना you'll never find yourself unprepared for a job for which you are sort of sent to so they prepare you really well and ਉਹ ਫਿਰ confidence ਉਹਦੇ ਨਾਲ ਆਪੇ ਆ ਜਾਂਦਾ so that's really good thing about the army I would say but the English saying है you don't have it you don't miss it yeah but you don't have it then you know ਕਿ ਉਹਦੀ ਵੈਲਿਊ ਕੀ ਹੈਗੀ ਦੋਨੋਂ ਪਾਸੇ ਵਰਕ ਹੁੰਦਾ ਹੈ ਉਹ you know ਮੈਂ ਜਦੋਂ ਦੇਖਦਾ ਇੱਕ ਸਰਦਾਰ ਨੇ ਦਸਤਾਰ ਬੰਨੀ ਔਰ ਯੂਨੀਫਾਰਮ ਪਾਈ ਨਾ you know this is ਜੰਨਤ honestly that's ਤੁਸੀਂ ਕਹਿੰਦੇ ਨੇ ਕਿ ਲੋਕ ਕਹਿੰਦਾ ਮੈਂ ਮਾਰ ਕੇ ਮੈਂ ਜੰਨਤ ਉਹ ਕਿਹਨੇ ਦੇਖੀ ਹੈ ਇਹ ਜੰਨਤ ਹੈ ਤੁਹਾਡੇ ਲਈ this is what the ਜੰਨਤ is you are working for the British Army one of the strongest in the world ਹਾਂਜੀ disciplined ਹੈ ਤੇ ਤੁਸੀਂ ਉਹਨੂੰ ਰਿਪਰੈਜ਼ੈਂਟ ਕਰਦੇ ਹੋ ਕੰਟਰੀ ਨੂੰ ਬੜੀ ਫਖਰ ਵਾਲੀ ਗੱਲ ਹੈਗੀ ਹੈ ਯਾਰ ਕਿਸੇ ਵੀ ਮੁਲਕ ਜਾਓਗੇ ਬੰਦਾ ਤੁਹਾਨੂੰ ਨਾ will look up to you not down at you no that's very true but once you're in the army you ਕਹਿੰਦੇ ਨੇ ਕਿ to a fish you can't explain what water is because fish is always in the water and when we are in the army we don't look at it from yes I mean we are told we have this conversation which is really good to know about but once you're in the army you think about your day-to-day job you think about your domain
ਹਨਾ ਯੂ ਥਿੰਕ ਅਬਾਊਟ ਯੋਰ ਰਿਸਪੌਂਸਿਬਿਲਿਟੀਜ਼, ਯੂ ਥਿੰਕ ਅਬਾਊਟ ਯੋਰ ਫਿਊਚਰ ਐਕਸ਼ਨਸ ਕਾਈਂਡ ਆਫ ਥਿੰਗ। ਲੀਡਰਸ਼ਿਪ ਥੋੜ੍ਹੀ ਜਿੱਦਾਂ ਉਹ ਨੈਚੁਰਲ ਆਦਤ ਹੋ ਜਾਂਦੀ ਹੈ ਕਿ ਦੋਸਤ ਕਦਮ ਹਮੇਸ਼ਾ ਅੱਗੇ ਸੋਚਣਾ, ਐਂਡ ਯੂ ਆਰ ਕੌਂਸਟੈਂਟਲੀ ਲੁਕਿੰਗ ਆਫਟਰ ਈਚ ਅਦਰ rather than your own self, ਹੈ ਨਾ। ਸੋ all these good things sort of become your nature. ਆਪਾਂ ਥੋੜੀ ਜਿਹੀ ਬ੍ਰੇਕ ਲੈ ਕੇ ਸੌਰੀ ਮਾਫੀ ਚਾਹਾਂਗਾ, ਬਟ ਟਾਈਮ ਬੜੀ ਫਾਸਟ ਚੱਲਦਾ। ਪਲੀਜ਼ ਹਮੇਸ਼ਾ ਕੰਨਾਂ ਦਾ ਵਾਚ ਕਰਿਆ ਕਰੋ, ਬੱਚਿਆਂ ਨੂੰ ਜ਼ਰਾ ਨੌਕ ਕਰੋ, ਉਹਨਾਂ ਨੂੰ ਜਗਾਓ, ਬਿਠਾਓ, ਕਿਉਂਕਿ ਦੇਖੋ ਬੜੀ ਫਾਇਦੇ ਦੀ ਗੱਲ ਹੈਗੀ ਕਿ ਦਫਾ ਬੱਚਿਆਂ ਨੂੰ ਪੁਸ਼ ਕਰਨਾ ਪੈਂਦਾ ਹੈਗਾ। ਯੂ ਕੈਨ ਓਨਲੀ ਡੂ ਸੋ ਮਚ। ਅਸੀਂ ਬੱਚਿਆਂ ਨੂੰ ਕਹਿ ਹੀ ਸਕਦੇ ਹਾਂ ਤੇ ਕੋਸ਼ਿਸ਼ ਕਰਨ ਦੇਖਿਆ ਕਰੋ। ਅਸੀਂ ਛੋਟੀ ਜਿਹੀ ਬ੍ਰੇਕ ਲੈ ਕੇ ਹੁਣੇ ਵਾਪਸ ਆਏ। ਪਲੀਜ਼ ਡੋਂਟ ਗੋ ਟੂ ਫਾਰ। ਸਤਿ ਸ਼੍ਰੀ ਅਕਾਲ ਜੀ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਵੈਲਕਮ ਬੈਕ ਇਨ ਦ ਸੈਕਿੰਡ ਪਾਰਟ। ਯੂ ਨੋ ਮੈਂ ਹੁਣੀ ਜਦੋਂ ਛੋਟੀ ਜਿਹੀ ਬ੍ਰੇਕ ਲਈ ਮੇਰੇ ਦਿਮਾਗ 'ਚ ਗੱਲ ਆਈ ਹੈ, ਕਿਉਂਕਿ ਜਦੋਂ ਵੀ ਮੈਂ ਕਿਤੋਂ ਵੀ ਬ੍ਰਿਟਿਸ਼ ਫੌਜ ਤੋਂ ਕੋਈ ਵੀ ਆਪਣਾ ਗੈਸਟ ਲੈ ਕੇ ਆਇਆ, ਮੈਟ ਪੁਲਿਸ ਹੋਵੇ, ਆਰਮੀ ਹੋਵੇ, ਰੋਇਲ ਏਅਰ ਫੋਰਸ ਹੋਵੇ ਜਾਂ ਨੇਵੀ ਹੋਵੇ, ਕੋਸ਼ਿਸ਼ ਕਰਦੇ ਕਿ ਸਾਡੇ ਬੱਚੇ ਜੁਆਇਨ ਕਰੋ। ਅਗਰ ਤੁਸੀਂ ਕੋਈ ਵੀ ਜਿਹੜੇ ਘਰ ਬੈਠੇ ਹੋ, ਜੋ ਮੇਰਾ ਪ੍ਰੋਗਰਾਮ ਦੁਨੀਆ ਭਰ ਦੇਖਿਆ ਜਾ ਰਿਹਾ ਹੈ, ਮੈਂ ਚਾਹਾਂਗਾ ਕਿ ਮੈਨੂੰ ਕੋਈ ਰਿੰਗ ਕਰਕੇ ਦੱਸੇ ਕਿ ਕਿਉਂ ਸਾਡੇ ਬੱਚੇ ਨਹੀਂ ਅੱਗੇ ਆਉਂਦੇ। 0208571427 ਕਿਉਂਕਿ ਮੈਂ ਬੜੀ ਕੋਸ਼ਿਸ਼ ਕਰਦਾ ਪਿਆ ਕਿ ਸਾਡੇ ਬੱਚੇ ਅੱਗੇ ਆਉਣ। ਬ੍ਰਿਟਿਸ਼ ਫੌਜ ਦੇ ਨਾਲ ਪੋਲੀਟਿਕਸ ਦੇ ਵਿੱਚ ਕਿਸੇ ਚੀਜ਼ ਦੇ ਵਿੱਚ ਸਾਡੀ ਬਹੁਤ ਕਮੀਆਂ ਹੈਗੀਆਂ ਨੇ। ਹੋਰ ਜਿਹੜੇ ਲੋਕ, ਅਸੀਂ ਨਹੀਂ ਕਿ ਦੂਜੇ ਲੋਕਾਂ ਦੀ ਜਿਹੜੀ ਕੌਮ ਅੱਗੇ ਜਾ ਰਹੀ ਹੈ, ਸਾਡੀ ਕੰਪੀਟੀਸ਼ਨ ਹੈ। ਜਿੱਦਾਂ ਭਾਜੀ ਨੇ ਕਿਹਾ, ਆਲਵੇਜ਼ ਲੁੱਕ ਫॉर द ਬੈਸਟ, ਤੁਸੀਂ ਉਹ ਬਣਨ ਦੀ ਕੋਸ਼ਿਸ਼ ਕਰੋ। ਮੈਂ ਬਹੁਤ ਲਾਈਕ ਕਰਾਂਗਾ ਅਗਰ ਮੈਨੂੰ ਕੋਈ ਨਾ ਕੋਈ ਜਵਾਬ ਦੇ ਸਕੇ, ਕਿਉਂਕਿ ਮੈਨੂੰ ਮਿਲਦਾ ਨਹੀਂ। ਮੇਰੀ ਦਿਨ ਰਾਤ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਲੜਕੇ ਲੜਕੀਆਂ ਉੱਠ ਕੇ ਨਾ ਆਪਣੇ ਇੱਦਾਂ ਦੇ ਕੰਮ ਕਰਨ, ਕਿਉਂਕਿ ਜਦੋਂ ਸਾਡੇ ਟਾਈਮ 'ਤੇ ਸਾਨੂੰ ਕੋਈ ਪਤਾ ਨਹੀਂ ਸੀਗਾ। ਅਸੀਂ ਮੁਲਕ ਦੀ ਹਿਸਟਰੀ ਲੱਭਣੀ ਸੀਗੀ, ਰਸਤੇ ਲੱਭਣੇ ਸੀਗੇ, ਕਿੱਥੇ ਜਾਣਾ, ਮਕਾਨ ਲੱਭਣੇ ਸੀਗੇ, ਨੌਕਰੀਆਂ ਲੱਭਣੀਆਂ। ਹੁਣ ਤੇ ਤੁਹਾਨੂੰ ਕਰਾਇਆ ਮੇਰੇ ਮਾਂ ਪਿਓ ਨੇ ਬੜਾ ਕੁਝ ਜਾਇਦਾਦ ਬਣਾ ਦਿੱਤੀ ਹੈ। ਆਲ ਯੂ ਗੋਟ ਟੂ ਡੂ ਇਜ਼ ਮੇਕ ਯੋਰ ਲਾਈਫ। ਔਰ ਟੀਵੀ ਤੁਹਾਨੂੰ ਸਮਝਾ ਰਹੀ ਹੈ ਕਿ ਤੁਹਾਨੂੰ ਐਡਵਾਈਸ ਦੇ ਰਹੀ ਹੈ ਕਿ ਤੁਹਾਨੂੰ ਕਿੱਥੋਂ ਹੈਲਪ ਮਿਲ ਸਕਦੀ ਹੈ। ਅਤੇ ਮੈਂ ਪਹਿਲਾਂ ਤੋਂ ਸਟਾਰਟ ਕਰਨਾ ਚਾਹੁੰਦਾ। ਦੇਖੋ ਓਨੈਸਟਲੀ ਸਾਡੇ ਟਾਈਮ 'ਤੇ ਵੀ ਤੁਹਾਨੂੰ ਵੀ ਤੁਸੀਂ ਕਿੰਨੀ ਸਟਰਗਲ ਕੀਤਾ ਹਾਲੀ। ਦੈਟ ਵਾਜ਼ ਨੋਟ ਟਰੂ। ਅਸੀਂ ਤਾਂ ਬੜੇ ਸਾਲਾਂ ਦੇ ਆਏ ਨੇ, ਲੋਕੀ 100 ਸਾਲ ਹੋ ਗਏ ਲੋਕਾਂ ਨੂੰ ਘੱਟੋ ਘੱਟ ਇੱਥੇ ਆਇਆ ਨੂੰ। ਥਿੰਗਸ ਵਰ ਡਿਫਰੈਂਟ ਦੈਟ ਟਾਈਮ। ਬਿਲਕੁਲ ਨਹੀਂ ਸੀ ਪਤਾ, ਨਾ ਫੋਨ ਸੀਗੇ, ਨਾ ਵੈਬਸਾਈਟ ਸੀਗੀ, ਨਾ ਕੋਈ ਲੈਣਾ ਨਾ ਦੇਣਾ। ਹੁਣ ਤੇ ਲੋਕੀ ਰਿਸਰਚ ਕਰ ਲੈਂਦੇ ਨੇ ਸਾਰਾ ਕੁਛ। ਬਿਲਕੁਲ। ਤੇ ਹੁਣ ਜਿੱਦਾਂ ਹੁਣ ਬੱਚੇ ਦੇਖਦੇ ਨੇ, ਕੁੜੀਆਂ ਲੜਕੇ ਦੇਖਦੇ ਨੇ, what's the first step? ਉਹਦੇ ਤੇ ਐਜੂਕੇਸ਼ਨ ਕੀ ਹੈਗੀ ਪਹਿਲਾਂ ਦੱਸੋ ਮਿਨੀਮਮ? ਵੈਲ ਮਿਨੀਮਮ GCSEs ਤਾਂ ਚਾਹੀਦੇ ਨੇ। ਹਾਂਜੀ, GCSEs ਕਰਨ ਤੋਂ ਬਾਅਦ ਯੂ ਕੈਨ ਜੁਆਇਨ ਦੀ ਆਰਮੀ, ਐਂਡ ਫਿਰ ਡਿਪੈਂਡਿੰਗ ਔਨ ਯੋਰ ਰਿਕੁਆਇਰਮੈਂਟ ਔਰ ਦੀ ਆਰਮੀ ਰਿਕੁਆਇਰਮੈਂਟ, ਆਰਮੀ ਵਿਲ ਟ੍ਰੇਨ ਯੂ ਫਰਦਰ ਡਿਪੈਂਡਿੰਗ ਔਨ ਯੋਰ ਟ੍ਰੇਡ ਐਂਡ ਯੋਰ ਰੈਂਕ ਐਂਡ ਕਾਈਂਡ ਆਫ ਥਿੰਗ। ਬਾਕੀ ਤੁਸੀਂ ਕੀ ਕਰਨਾ ਚਾਹੁੰਦੇ ਆਰਮੀ ਦੇ ਨਾਲ? ਕਿ ਫਿਜ਼ੀਕਲ ਜੌਬ ਹੈਗਾ, ਕਿ ਕਲੈਰੀਕਲ ਜੌਬ ਹੈਗਾ, ਕਿ ਪ੍ਰੋਫੈਸ਼ਨਲ ਜੌਬ ਹੈਗਾ, ਮੈਡੀਕਲ ਹੈਗਾ, ਉਹ ਜਾਂ ਲੇਬਰ ਦਾ ਜਿੱਦਾਂ ਪ੍ਰੋਫੈਸ਼ਨਲ DIY ਜੌਬ, ਕੀ ਤੁਸੀਂ ਕਰਨਾ ਉਹਦੇ ਮੁਤਾਬਿਕ ਨਾ? ਹਾਂਜੀ। ਸੋ ਫਸਟ ਥਿੰਗ ਟੂ ਡੂ ਇਜ਼ ਕਿ ਤੁਹਾਡਾ ਜਿੱਥੇ ਘਰ ਹੈਗਾ ਉਸ ਪੋਸਟ ਕੋਡ ਤੁਸੀਂ ਪਾਓ। ਆਰਮੀ MOD ਦੀ ਵੈਬਸਾਈਟ ਜਿਹੜੀ ਹੈਗੀ ਹੈ, ਆਰਮੀ ਦੀ ਵੈਬਸਾਈਟ, ਐਂਡ ਦੈਨ ਲੁੱਕ ਫॉर ਦ ਲੋਕਲ ਆਰਮੀ ਰਿਜ਼ਰਵ ਯੂਨਿਟਸ ਵਿਦਿਨ ਦੈਟ ਏਰੀਆ, ਹੈ ਨਾ। ਬਿਕੋਜ਼ ਜੇ ਤੁਸੀਂ ਕੰਮ ਤੋਂ ਸ਼ਾਮ ਨੂੰ ਆ ਕੇ ਕਿਤੇ ਜਾਣਾ ਹੈ, ਉਹ ਘਰ ਦੇ ਨੇੜੇ ਹੋਵੇ ਤਾਂ ਚੰਗਾ ਹੈ, ਕਿਉਂਕਿ ਤੁਸੀਂ 10-15 ਮਿੰਟ 'ਚ ਤੁਸੀਂ ਵਿਜ਼ਿਟ ਕਰ ਸਕਦੇ ਹੋ। ਹਾਂਜੀ, ਯੂ ਕੈਨ ਗੋ ਦੇਅਰ। ਹੁਣ ਮੇਰੀ ਗੱਲ ਵੱਖਰੀ ਹੈ, ਮੈਂ ਈਸਟ ਲੰਡਨ ਰਹਿੰਦਾ, ਮੇਰੀ ਯੂਨਿਟ ਇੱਥੇ ਵੈਸਟ ਲੰਡਨ ਹੈ, ਬਿਕੋਜ਼ ਇੱਥੇ ਮੇਰਾ ਜੀ ਲੱਗਾ ਹੋਇਆ, ਤਾਂ ਕਰਕੇ ਮੈਂ ਨਾ। ਬਟ ਇਟ ਵਿਲ ਬੀ ਆਈਡੀਅਲ ਜੇ ਤੁਹਾਡੇ ਘਰ ਦੇ ਨੇੜੇ ਤੇੜੇ ਹੀ ਕੋਈ ਯੂਨਿਟ ਹੋਵੇ। ਹੁਣ ਘਰ ਦੇ ਨੇੜੇ ਤੇੜੇ ਕਈ ਯੂਨਿਟਸ ਹੋ ਸਕਦੀਆਂ, ਕੋਈ ਇਨਫੈਂਟਰੀ ਵੀ ਹੋ ਸਕਦੀ ਹੈ, ਸਿਗਨਲਸ ਵੀ ਹੋ ਸਕਦੀ ਹੈ, ਜਿਹੜੇ ਅਤੇ ਸਾਡੀ ਵਰਗੀ RLC ਵੀ ਹੋ ਸਕਦੀ ਹੈ, ਲੌਜਿਸਟਿਕਸ ਕੋਰ, ਮੈਡੀਕਲ ਯੂਨਿਟ ਵੀ ਹੋ ਸਕਦੀ ਹੈ ਨਾ। ਸੋ ਹੁਣ ਉਸ ਯੂਨਿਟ ਦੇ ਵਿੱਚ ਜਾ ਕੇ ਤੁਸੀਂ ਪੁੱਛੋ ਕਿ ਉਹਨਾਂ ਕੋਲ ਕਿਹੜੇ ਕਿਹੜੇ ਰੋਲਸ ਅਵੇਲੇਬਲ ਨੇ। ਹੁਣ ਮੈਂ ਆਪਣੀ ਸਾਊਥ ਹਾਲ ਦੀ ਯੂਨਿਟ ਦਾ ਤੁਹਾਨੂੰ ਜਿੱਦਾਂ ਦੱਸਿਆ, ਸਾਡੇ ਕੋਲ ਡਰਾਈਵਰਸ ਨੇ, ਸਾਡੇ ਕੋਲ ਮੈਡੀਕਲ ਸਪੈਸ਼ਲਿਸਟ ਨੇ, ਕਮਿਊਨੀਕੇਸ਼ਨ ਸਪੈਸ਼ਲਿਸਟ ਨੇ ਜਿਹੜੇ ਰੇਡੀਓ ਸੈੱਟ ਆਪਰੇਟ ਕਰਦੇ ਨੇ, ਸ਼ੈਫਸ ਨੇ, ਹੈ ਨਾ। ਤੁਸੀਂ ਬਿਲਕੁਲ ਹੀ ਅਨਟ੍ਰੇਨਡ ਕੋਈ ਵੀ ਬੰਦਾ ਜਾਂ ਮੁੰਡਾ ਜਾਂ ਕੁੜੀ ਭੇਜੋ ਸਾਡੇ ਕੋਲ, ਕਿਸੇ ਪ੍ਰੋਫੈਸ਼ਨ ਅਨਟ੍ਰੇਨਡ ਹੋ, ਤੁਸੀਂ ਜਾ ਕੇ ਜੁਆਇਨ ਕਰ ਸਕਦੇ। ਜਸਟ ਜੁਆਇਨ ਐਂਡ ਚੂਜ਼, ਟੈਲ ਅਸ ਵਿਚ ਟ੍ਰੇਡ ਯੂ ਵਾਂਟ ਟੂ ਲਰਨ, ਕੀ ਬਾਤ ਹੈ, ਕੀ ਬਾਤ ਹੈ, ਐਂਡ ਦੈਨ ਵੀ ਵਿਲ ਟ੍ਰੇਨ ਯੂ ਇਨ ਦੈਟ ਟ੍ਰੇਡ। ਤੁਸੀਂ ਡਰਾਈਵਰ ਦੀ ਟ੍ਰੇਨਿੰਗ ਲੈ ਲਓ, ਹੈ ਨਾ। ਯੂ ਫਰੋਮ ਕਲਾਸ B ਤੋਂ ਲੈ ਕੇ ਕਲਾਸ D ਤੱਕ ਤੁਸੀਂ ਡਰਾਈਵਰ ਬਣ ਗਏ। ਤੁਸੀਂ ਫਿਰ ਕਹੋ ਕਿ ਹੁਣ ਮੈਂ ਸ਼ੈਫ ਵੀ ਬਣਨਾ, ਦੈਨ ਵੀ ਵਿਲ ਟ੍ਰੇਨ ਯੂ ਐਜ਼ ਅ ਸ਼ੈਫ ਅਗੇਨ। ਯੂ ਸਟਾਰਟ ਐਟ ਦ ਬੇਸਿਕ ਐਂਡ ਦੈਨ ਯੂ ਬਿਕਮ ਸ਼ੈਫ। ਤੁਸੀਂ ਕਹੋ ਹੁਣ ਮੈਂ ਰੇਡੀਓ ਸਪੈਸ਼ਲਿਸਟ ਵੀ ਬਣਨਾ, ਤੁਹਾਨੂੰ ਫਿਰ 0 ਤੋਂ ਸਟਾਰਟ ਕਰਕੇ ਵਿਲ ਟ੍ਰੇਨ ਯੂ ਔਨ ਦ ਰੇਡੀਓਜ਼ ਐਜ਼ ਵੈਲ। ਇਟ ਇਜ਼ ਇੰਟਾਇਰਲੀ ਅਪੋਨ ਯੋਰ ਓਨ ਅਵੇਲੇਬਿਲਿਟੀ। ਜਦੋਂ ਤੁਸੀਂ ਯੂਨਿਟ ਜਾਂਦੇ ਹੋ, ਤੁਸੀਂ ਦੇਖ ਲੈਂਦੇ ਹੋ ਕਿ ਮੈਂ ਇਹ ਕਰਾਂ, ਤੁਸੀਂ ਆਪੇ ਡਿਸਾਈਡ ਕਰ ਲੈਂਦੇ ਹੋ। ਹਾਂਜੀ, ਪਲੈਂਟੀ ਆਫ ਚੋਇਸ ਹੈਗੀ, ਚੋਇਸਿਸ ਹੈਗੀਆਂ। ਸੋ ਈਚ ਯੂਨਿਟ ਵਿਲ ਹੈਵ ਲੋਟ ਆਫ ਰੋਲਸ ਅਵੇਲੇਬਲ, ਹੈ ਨਾ, ਡਿਪੈਂਡਿੰਗ ਔਨ। ਜਿੱਦਾਂ ਹੁਣ ਇਨਫੈਂਟਰੀ ਦੇ ਵਿੱਚ ਯੂ ਸਟਾਰਟ ਫਰੋਮ ਪ੍ਰਾਈਵੇਟ, ਹੈ ਨਾ, ਇੱਕ ਸੈਕਸ਼ਨ ਦੇ ਵਿੱਚ, ਉਹਦੇ ਵਿੱਚ ਲੋਟ ਆਫ ਵੈਪਨ ਟ੍ਰੇਨਿੰਗ, ਲੋਟ ਆਫ ਡਿਫਰੈਂਟ ਟਾਈਪਸ ਆਫ ਵੈਪਨਸ, ਹੈ ਨਾ, ਟੈਕਟਿਕਸ ਦੇ ਉੱਤੇ,
ਲੀਡਰਸ਼ਿਪ ਦੇ ਉੱਤੇ ਸੋ ਆਲ ਦਿਸ ਉਹਨਾਂ ਦੇ ਵਿੱਚ ਵਿਦਿਨ ਇਨਫੈਂਟਰੀ ਯੂਨਿਟ ਆਲਸੋ देयर आर some drivers ਦੇ roles are available, chefs the roles are available, so each unit has its own specialization, so depending on that you pick and choose which role you want to get into. ਉਹ ਆਪਣੇ ਇੰਟਰਸਟ ਦੇ ਉੱਤੇ ਹੁੰਦਾ ਹੈ ਨਾ, ਹੁਣ ਕਿਸੇ ਨੂੰ ਡਰਾਈਵਿੰਗ ਦਾ ਸ਼ੌਕ ਹੈ, ਕਈ ਸਾਡੇ ਮੁੰਡੇ ਨੇ ਉਹਨਾਂ ਨੂੰ ਮੈਡੀਕਲ ਸਪੈਸ਼ਲਿਸਟ ਮੈਡੀਕਲ ਦੇ ਵਿੱਚ ਵੀ ਕਿ ਫਰਸਟ ਏਡ ਕਿੱਦਾਂ ਦੇਣੀ ਹੈ ਨਰਸਿੰਗ ਅਸਿਸਟੈਂਟ ਲੈਵਲ ਤੱਕ, and they go and join even apne blue light services as well based on that training, and just top it up with the training given by the ambulance services and all. So they are really well trained. I mean, they know their job really well, so which means that army is doing a really well job in teaching them. ਦੇਖੋ ਮੈਂ ਕੋਸ਼ਿਸ਼ ਕਰਾਂਗਾ ਅੱਜ ਨਾ ਜਿੰਨੇ ਵੀ ਤੁਸੀਂ ਘਰ ਬੈਠੇ ਕੋਈ ਐਕਸਕਿਊਜ਼ ਨਹੀਂ ਬੱਚੇ ਪਾਸ ਹੋਣੀ ਚਾਹੀਦੀ, ਆਪਣੇ ਕਮਲਦੀਪ ਕੋਲੋਂ ਪ੍ਰੋਪਰ ਇਨਫੋਰਮੇਸ਼ਨ ਲੈ ਕੇ ਪਾਸ ਕਰ ਰਹੇ ਹੋ ਤੁਹਾਡੇ ਪਾਸ। ਬਾਕੀ ਇੱਕ ਅਕਾਲ ਚੈਨਲ ਇਜ਼ ਵੈਰੀ ਵੈਰੀ ਇਨਫਲੂਐਂਸ਼ੀਅਲ ਲੋਕਾਂ ਦੇ ਨਾਲ, ਸਾਡੇ ਬ੍ਰਿਟਿਸ਼ ਫੋਰਸਿਸ ਤੁਸੀਂ ਜਿਹੜਾ ਮੈਟ ਪੁਲਿਸ ਦਾ ਲੈ ਲਓ, ਛੋਟੇ ਛੋਟੇ ਜੂਨੀਅਰ ਤੋਂ ਲੈ ਕੇ ਟੂ ਦ ਬੋਰੋ ਕਮਾਂਡਰ ਤੱਕ ਸਾਡੇ ਨਾਲ ਜਾਣ ਪਛਾਣ ਹੈਗੀ ਆ, ਇਸੇ ਤਰ੍ਹਾਂ ਆਰਮੀ ਦੇ ਨਾਲ, ਨੇਵੀ ਦੇ ਨਾਲ, RF ਦੇ ਨਾਲ, ਤੇ ਜਿੱਥੇ ਵੀ ਤੁਸੀਂ ਕੋਈ ਨਹੀਂ ਹੋਏਗਾ ਅਸੀਂ ਤੁਹਾਨੂੰ ਗਾਈਡ, ਮੇਰਾ ਜੌਬ ਨਹੀਂ ਹੈ ਲੇਕਿਨ ਮੇਰਾ ਮਕਸਦ ਹੈ ਮੈਂ ਲੋਕਾਂ ਦੀ ਮਦਦ ਕਰਨੀ ਚਾਹੁੰਦਾ, ਤੁਸੀਂ ਮੈਨੂੰ ਕਾਲ ਕਰੋ, ਆਈ ਵਿਲ ਪੁੱਟ ਯੂ ਔਨ ਦ ਟਰੈਕ। ਲੇਕਿਨ ਉਦੋਂ ਪਹਿਲਾਂ ਅਸੀਂ ਚਾਹਾਂਗੇ ਮੈਂ ਆਪਣੇ ਕੰਮ ਦੇ ਕੋਲ ਪੁੱਛਾਂਗਾ ਤੁਹਾਡੇ ਸਾਥੋਂ ਜਿਹੜਾ ਹੁਣ ਬਿਗੈਸਟ ਯੂਨਿਟ ਇਸ ਆਰਮੀ ਦਾ ਹੈਗਾ ਇਨ ਵੈਸਟ ਲੰਡਨ ਦੇ ਵਿੱਚ, ਇਹ ਕਿਹੜੇ ਦਿਨ ਹੁੰਦਾ ਜਾਸਤੀ ਓਪਨ ਡੇ? ਸੋ ਟਿਊਜ਼ਡੇ ਸ਼ਾਮ ਨੂੰ 8 ਵਜੇ ਤੋਂ ਲੈ ਕੇ 10 ਵਜੇ ਤੱਕ। ਅੱਛਾ ਅੱਛਾ, ਬਾਹਰ ਆ ਕੇ ਤੁਸੀਂ ਗੇਟ ਤੇ ਬੈਲ ਮਾਰੋ, we'll get you in and we'll answer all your questions. ਅੱਛਾ, all you got to do is come outside, bell ਮਾਰ ਕੇ ਤੁਹਾਨੂੰ ਰਿਸੀਵ ਕਰਨਗੇ। ਹਾਂਜੀ ਯਾਰ ਇਦੋਂ ਈਜ਼ੀ ਹੋਰ ਕੀ ਹੋ ਸਕਦਾ ਮੈਨੂੰ ਦੱਸੋ ਹੈ। So in fact ਜੇ ਤੁਸੀਂ ਕੋਈ ਕਿਸੇ ਨੂੰ ਜਾਣਦੇ ਵੀ ਹੋ who's already working here, tell them that I want to come and see what you guys do, ਤੇ ਤੁਸੀਂ ਦੱਸਿਓ ਮੈਨੂੰ ਤੇ ਮੈਂ ਤੁਹਾਨੂੰ ਇਹਨਾਂ ਦਾ ਨਾਮ ਦਵਾਂਗਾ, ਤੁਸੀਂ ਐਵਰੀ ਟਿਊਜ਼ਡੇ ਹੁੰਦੇ ਉੱਥੇ? ਹਾਂਜੀ ਬਿਲਕੁਲ, ਕੀ ਬਾਤ ਹੈ, very nice, I'll leave my contact with you, they can call me anytime, and ਆ ਕੇ ਇੱਕ ਵਾਰ ਦੇਖ ਲਓ ਕਿ ਅਸੀਂ ਕੰਮ ਕੀ ਕਰਦੇ ਹਾਂ, ਕਿੱਦਾਂ ਦਾ ਮਾਹੌਲ ਹੈਗਾ, ਤੇ ਕਿਹੜੀ ਇਕਵਿਪਮੈਂਟ ਹੈਗੀ ਹੈ, ਸੋ ਵਿਲ ਸ਼ੋ ਯੂ ਐਵਰੀਥਿੰਗ, ਆਨਸਰ ਆਲ ਯੋਰ ਕੁਐਸਚਨਸ, ਕਿੱਦਾਂ ਦਾ ਕਿੰਨਾ ਕਮਿਟਮੈਂਟ ਹੈ, ਕਿੱਥੋਂ ਸ਼ੁਰੂ ਕਰਨਾ ਹੈ, ਕੀ ਟ੍ਰੇਨਿੰਗ ਹੈ ਕਰਨੀ ਹੈ। once you are satisfied, then make up your mind whether you want to go ahead or not, and if you want to go ahead, we'll step by step guide you how to fill up your application. ਮੈਂ ਉਹਦਾ ਸਵਾਲ ਪੁੱਛ ਰਿਹਾ ਇਹਨਾਂ ਨੂੰ, ਮੈਨੂੰ ਬੜਾ ਮੌਕਾ ਲੱਗਿਆ ਸੀ ਯੂਨਿਟ ਵਿਜ਼ਿਟ ਕਰਨ ਦਾ, ਉਹ ਮੈਨੂੰ ਬਿਲੀਵ ਕਰੋ ਪਲੀਜ਼ ਤੁਹਾਡੇ ਲੜਕੀ ਜਾਂ ਲੜਕਾ ਹੈਗਾ ਉਹਨਾਂ ਨੂੰ ਭੇਜੋ, they will not come back empty handed, as is the way of saying it. ਬਿਕੋਜ਼ ਉੱਥੇ ਇੰਨੀ ਅਟਰੈਕਸ਼ਨ ਇੰਨੀ ਫੈਸਿਲਿਟੀ ਹੈਗੀ ਆ, ਬਗੈਰ ਖਰਚੇ ਤੋਂ ਤੁਹਾਨੂੰ ਟ੍ਰੇਨ ਕਰਦੇ ਨੇ ਯਾਰ, ਕੌਣ ਕਿਹੜੀ ਕੰਟਰੀ ਕਰੇਗੀ ਤੁਸੀਂ ਮੈਨੂੰ ਦੱਸੋ ਇੱਦਾਂ ਯੂ ਨੋ। ਹਾਂਜੀ ਨਹੀਂ ਫਾਇਦੇ ਬੜੇ ਨੇ, ਸਾਡਾ ਆਪਣਾ ਜਿਮ ਹੈਗਾ ਜਿੱਦਾਂ ਐਜ਼ ਯੂ ਮੈਂਸ਼ਨ ਸ਼ਾਮ ਨੂੰ ਦੌੜਨ ਗਏ ਸਾਊਥ ਹਾਲ ਬ੍ਰੌਡਵੇ ਤੇ ਉੱਥੋਂ ਅੰਦਰ ਜਾ ਕੇ ਜਿਮ ਜਾ ਕੇ ਐਕਸਰਸਾਈਜ਼ ਵੀ ਕਰਕੇ ਆ ਗਏ ਘਰ ਨੂੰ, ਸੋ ਉਹਦੀ ਕੋਈ ਪ੍ਰੋਬਲਮ ਨਹੀਂ ਹੈਗੀ। ਮਤਲਬ ਥੀਸ ਲਿਟਲ ਪਰਕਸ ਐਂਡ ਪ੍ਰਿਵਿਲੇजेस ਵੀ ਹੈਵ। ਸੋ ਬੱਚੇ ਨੂੰ ਫੋਰਸ ਨਾ ਕਰੋ, ਇੱਕ ਦਫਾ ਉਹਨਾਂ ਇੰਨਾ ਕੰਮ ਕਰ, ਜਸਟ ਗੋ ਫॉर ਐਨ ਓਪਨ ਡੇ, ਜਸਟ ਗੋ ਵਿਦ ਓਪਨ ਡੇ ਫॉर ਦ ਓਪਨ ਮਾਈਂਡ। ਹਾਂਜੀ ਫਿਰ ਦੇਖੋ ਉੱਥੇ ਕੀ ਹੁੰਦਾ, ਤੁਸੀਂ ਕੋਲ ਲਿਖ ਲਿਖਾਇਆ ਤਾਂ ਕਰਨੀ ਨਹੀਂ ਹੈ, ਯੂ ਨੋ ਕਮਿਟਿੰਗ ਯੋਰਸੈਲਫ, ਤੁਸੀਂ ਕੁਝ ਪੇ ਨਹੀਂ ਕਰਨਾ, ਖਾ ਪੀ ਕੇ ਆ ਜਾਓ, ਚੱਕਰ ਮਾਰ ਕੇ ਆ ਜਾਓ ਉੱਥੇ। ਪਰ ਆਮ ਸ਼ੋਰ ਅਗਰ ਤੁਸੀਂ ਆਪਣੇ ਸੋਲਿਡ ਮਾਈਂਡ ਨਾਲ ਜਾਓਗੇ, ਡਿਟਰਮੀਨੇਸ਼ਨ ਜਾਓਗੇ, ਮੈਂ ਕੁਝ ਬਣਨਾ ਚਾਹੁੰਦਾ ਲਾਈਫ ਦੇ ਵਿੱਚ ਨਾ, knock that bell and I promise you that ਤੁਸੀਂ ਕੁਝ ਨਾ ਕੁਝ ਬਣ ਕੇ ਨਿਕਲੋਗੇ। Then that'll be nice. I mean, it'll be good to for the people to know what do we do. ਅਸੀਂ ਉੱਥੇ ਲੋਕੇ ਤਾਂ ਨਹੀਂ ਬੈਠੇ ਹੋਏ ਹਨਾ, so and like I've met a lot of people in South as well ਕਿ ਅਸੀਂ ਉੱਥੋਂ ਲੰਘਦੇ ਹਾਂ ਪਰ ਸਾਨੂੰ ਪਤਾ ਨਹੀਂ ਕਿ ਉੱਥੇ ਅੰਦਰ ਕੀ ਹੈਗਾ, ਸਾਨੂੰ ਅੰਦਰ ਜਾਣ ਤੋਂ ਡਰ ਲੱਗਦਾ। ਮੇਰਾ ਰੋਜ਼ ਦਾ ਰੂਟ ਹੈਗਾ ਯਾਰ। any on Tuesday evening ਤਾਂ we are there anyway, ਕਦੀ ਵੀਕਐਂਡ ਵੀ ਟ੍ਰੇਨਿੰਗ ਕਰਦੇ ਹੁੰਦੇ ਆ, ਕੋਈ ਉੱਥੇ ਫੌਜੀ ਮਿਲੇ ਤਾਂ ਉਹਨੂੰ ਪੁੱਛ ਲਓ, ਸਵਾਲ ਪੁੱਛ ਲਓ ਉਹਨੂੰ ਖੜਾ ਕੇ ਕਿ ਜੀ 2-3 ਮੇਰੇ ਸਵਾਲ ਹੈਗੇ ਨੇ। ਦੇਖੋ ਇਹ ਪਿਆਰ ਮੁਹੱਬਤ ਹੁੰਦੀ ਹੈ, ਤੁਸੀਂ ਇੱਕ ਜਾ ਕੇ ਇਕੱਲੀ ਬੈਲ ਨੌਕ ਕਰਨੀ, ਸਵਾਲ ਜਵਾਬ ਪੁੱਛਣੇ, ਉੱਥੇ ਜਾ ਕੇ ਤੁਸੀਂ ਕਹੋਗੇ ਮੈਂ ਲੈਫਟੀਨੈਂਟ ਕਮਲਦੀਪ ਦਾ ਬੰਦਾ ਹੈਗਾ, ਉਹ ਤੁਸੀਂ ਉਹਦਾ ਸਵਾਦ ਦੇਖੋ ਕੀ ਹੋਏਗਾ। ਯੂ ਨੋ ਦਿਸ ਇਜ਼ ਦ ਪਾਵਰ ਆਫ ਦ ਚੈਨਲ, ਕਿ ਸਾਡੀ ਇੰਨੀ ਜਾਣ ਪਛਾਣ ਇੰਨੀ ਪਿਆਰ ਮੁਹੱਬਤ ਹੋ ਜਾਂਦੀ ਹੈ ਉਹਨਾਂ ਵਾਰੀ ਹਾਈ ਲੈਵਲ ਦੇ ਉੱਪਰ, ਉੱਥੇ ਜਦੋਂ ਤੁਹਾਨੂੰ ਗ੍ਰੀਟ ਕੀਤਾ ਜਾਏਗਾ, ਤੁਹਾਡਾ ਆਕੂਪਾਈ ਕੀਤੀ ਜਾਏਗੀ ਹੋਰ ਤਰੀਕੇ ਦੇ ਨਾਲ। ਸੋ ਮੇਰੀ ਕੋਸ਼ਿਸ਼ ਹਮੇਸ਼ਾ ਹੁੰਦੀ ਹੈ, ਪਲੀਜ਼ ਕਹਿਣਾ ਸਾਨੂੰ ਨਾ ਸਾਰਾ ਦਿਨ ਘਰ ਬੈਠ ਕੇ ਕੰਪਿਊਟਰ ਦੇ ਸਾਹਮਣੇ, ਲੈਪਟਾਪ ਦੇ ਉੱਪਰ, ਫੋਨ ਦੇ ਉੱਪਰ ਗੇਮਾਂ ਕਿ ਅਦਰ ਨੂੰ ਸਾਡੀ ਲਾਈਫ ਕਿੱਧਰ ਜਾ ਰਹੀ ਮੈਨੂੰ ਸਮਝ ਨਹੀਂ ਆ ਰਹੀ। ਪਰ ਯੂ ਨੋ ਜਿੱਦਾਂ ਉਹ ਇਹ ਗੱਲ ਨਾ ਵੀ ਜਿੱਦਾਂ ਮੇਰੇ ਵਾਂਗੂ ਜਦੋਂ ਲਾਈਫ ਨਿਕਲ ਜਾਂਦੀ ਹੈ ਫਿਰ ਤੁਸੀਂ ਸੌਰੀ ਫੀਲ ਕਰਦੇ ਹੋ, ਮੈਂ ਕਰਨਾ ਸੀ, ਮੈਂ ਉਹ ਕਰਨਾ ਸੀਗਾ। ਲਾਈਫ ਵਿਲ ਨਾਟ ਸਟਾਪ, ਉਹ ਹਰ ਮਿੰਟ ਟਿਕ ਕਰਦੀ ਹੈ ਔਰ ਨਿਕਲੀ ਜਾਏਗੀ, ਉਹ ਤੇ ਘੜੇ ਰੁਕਣੀ ਨਹੀਂ ਹੈ। ਘੜੀ ਖਰਾਬ ਹੋ ਜਾਏਗੀ, ਇਹ ਘੜੀ ਨਹੀਂ ਖਰਾਬ ਹੁੰਦੀ ਕਦੀ, ਸਹੀ ਗੱਲ ਹੈ ਹਰ ਮਿੰਟ ਦੀ। ਭਾਜੀ ਮੈਂ ਚਾਹਾਂਗਾ ਟਾਈਮ ਬੜੀ ਫਾਸਟ ਜਾਂਦਾ, ਕਿਉਂਕਿ ਜਿੱਦਾਂ ਮੈਂ ਕਿਹਾ ਕਿ ਓਨੈਸਟਲੀ ਦਿਲੋਂ ਮੈਂ ਕਰਨਾ ਪਿਆ, ਮੈਂ ਚਾਹੁੰਦਾ ਕਿ ਆਪਣੇ ਬੱਚੇ ਖੜੇ ਹੋਣ ਔਰ ਕੁਛ ਵੀ ਕੰਮ ਕਰੋ ਤੁਸੀਂ, ਹਰ ਤਰ੍ਹਾਂ ਦਾ ਪ੍ਰੋਫੈਸ਼ਨ ਹੈਗਾ ਆਰਮੀ ਦੇ ਵਿੱਚ, ਕਿਸੇ ਵੀ ਤਰ੍ਹਾਂ ਦਾ ਵੀ, ਯੂ ਨੇਮ ਇਟ,
ਉਹ ਤੁਸੀਂ ਆਰਮੀ 'ਚ ਕਰ ਸਕਦੇ ਹੋ, ਤੁਹਾਨੂੰ ਟ੍ਰੇਨ ਕਰਦੇ ਨੇ ਯੂਨੀਫਾਰਮ ਪਾ ਕੇ ਕੁਝ ਹੋਰ ਹੀ ਹਿਸਾਬ ਹੋ ਜਾਂਦਾ ਫਿਰ ਤੁਸੀਂ ਆਪਣਾ ਮਾਈਂਡ ਕਰ ਸਕਦੇ ਹੋ ਤੁਸੀਂ ਕੀ ਕਰਨਾ ਹੈ ਫੁੱਲ ਟਾਈਮ ਜਾਣਾ ਰਿਜ਼ਰਵ ਉੱਪਰ ਰਹਿਣਾ ਹੈਗਾ ਤੇ ਤੁਸੀਂ ਮੈਨੂੰ ਨਾ ਪਹਿਲੇ ਤੇ ਮੈਂ ਰੀਜ਼ਨ ਫਾਈਂਡ ਆਊਟ ਕਰਦਾ ਕਿਸ ਦਾ ਫੋਨ ਨਹੀਂ ਆਇਆ ਤੇ ਸ਼ਾਇਦ ਕਿਸੇ ਨੂੰ ਕੁਝ ਕਹਿਣ ਦਾ ਮਨ ਲੱਗਦਾ ਕੋਈ ਜਵਾਬ ਨਹੀਂ ਹੈ ਉਹਨਾਂ ਪਾਸ ਵੀ ਵਿਚਾਰੇ ਕਿ ਬੱਚੇ ਕਿਉਂ ਨਹੀਂ ਜਾਂਦੇ ਲੇਕਿਨ ਅਗਰ ਤੁਸੀਂ ਸੋਚੋ ਤੁਹਾਡਾ ਆਪਣਾ ਬੱਚਾ ਮੇਰਾ ਬੱਚਾ ਇੱਦਾਂ ਯੂਨੀਫਾਰਮ ਪਾ ਕੇ ਬੈਠਾ ਹੈ ਅੱਜ ਸੈਕੰਡ ਲਿeutenant ਹੈ ਫਿਰ ਲਿeutenant ਬਣ ਗਿਆ ਫਿਰ ਕੈਪਟਨ ਬਣ ਗਿਆ ਪਿਓ ਲਈ ਕਿੰਨੀ ਫਖਰ ਵਾਲੀ ਗੱਲ ਹੈ ਹਾਂ ਨਹੀਂ ਜੀ ਚੰਗਾ ਤਾਂ ਲੱਗਦਾ ਆਪ ਡੈਫੀਨਿਟਲੀ ਮੁੰਡਾ ਤਾਂ ਪਤਾ ਨਹੀਂ ਹੋਏਗਾ ਤੇ ਪਿਓ ਦੇ ਛਾਤੀ ਚੌੜੀ ਕਰਕੇ ਫਿਰਦਾ ਵੇ ਨਹੀਂ ਜੀ ਆਫ ਕੋਰਸ ਡੈਡ ਵਾਸ ਪ੍ਰਾਊਡ ਤੇ ਮੈਂ ਕੀ ਕਹਿਣਾ ਚਾਹ ਰਿਹਾ ਸੀ ਕਿ ਆਪਣਾ ਆਰਮੀ ਜਿਹੜਾ ਹੈ ਸੌਰੀ ਹਾਂ ਦੋ ਚੀਜ਼ਾਂ ਹੈਗੀਆਂ ਵਾਈ ਲੋਟ ਆਫ ਪੀਪਲ ਡੋਂਟ ਜੁਆਇਨ ਦੀ ਆਰਮੀ ਮੇਰੇ ਹਿਸਾਬ ਨਾਲ ਜੋ ਮਾੜਾ ਮੋਟਾ ਦੇਖਿਆ ਮੈਂ ਦੈਟ ਇਜ਼ ਇੱਕ ਤਾਂ ਮਿਥਸ ਕਿ ਆਰਮੀ ਦੀ ਜਿਹੜੀ ਮਿਥ ਹੈ ਉਹ ਇੰਪ੍ਰੈਸ਼ਨ ਬੜਾ ਗਲਤ ਹੈ ਕਿ ਅਸੀਂ ਆਰਮੀ 'ਚ ਜਾ ਕੇ ਸਿੱਧਾ ਜੰਗਾਂ ਦੇ ਵਿੱਚ ਚਲੇ ਜਾਣਾ ਉਹ ਨਹੀਂ ਹੈਗਾ ਉਹ ਜੰਗਾਂ ਦੇ ਵਿੱਚ ਜਾਣਾ ਹੀ ਬੜਾ ਔਖਾ ਜੇ ਅੱਜ ਮੈਂ ਵੀ ਜਾਣਾ ਚਾਹਾਂ ਆਪਣਾ ਫਰੰਟ ਦੇ ਉੱਤੇ ਬੜੀ ਟ੍ਰੇਨਿੰਗ ਹੈ ਨਾ ਉਹਦੀ ਯੂ ਹੈਵ ਟੂ be trained to a certain level to go there ਹੈ ਨਾ being an army reservist ਬੜਾ ਟਫ ਟ੍ਰੇਨਿੰਗ ਹੈ ਉਹਦੀ ਆਰਮੀ ਉਹ ਰੈਗੂਲਰ ਯੂਨਿਟ ਜਿਹੜੀ ਡਿਪਲੋਏ ਹੁੰਦੀ ਹੈ ਉਹ ਵੱਖਰੀ ਚੀਜ਼ ਹੈ ਵੀ ਨਾਟ ਟਾਕਿੰਗ ਅਬਾਊਟ ਰੈਗੂਲਰ ਆਰਮੀ ਰਿਜ਼ਰਵ ਦੀ ਗੱਲ ਕਰਦੇ ਹਾਂ ਤੇ ਦੂਜਾ ਹੈ ਕਿ ਇਨਫੋਰਮੇਸ਼ਨ ਨਹੀਂ ਹੈਗੀ ਕਿ ਮੈਂ ਕਿੱਥੇ ਜਾਵਾਂ ਕਿਹਦੇ ਨਾਲ ਗੱਲ ਕਰਾਂ ਕੋਈ ਮੈਨੂੰ ਗਾਈਡ ਕਰੇ ਕਿ ਮੈਂ ਕਿੱਦਾਂ ਹੈ ਨਾ ਜਿਹੜੇ ਕਾਫੀ ਕੀਨ ਨੇ ਮੁੰਡੇ ਹੈ ਨਾ ਜਿੱਦਾਂ ਉਹ ਲੱਭ ਲੈਂਦੇ ਨੇ ਰਾਹ ਪਰ ਜਿਹੜੇ ਕੁਝ ਹੁੰਦੇ ਜਿਹਨਾਂ ਨੂੰ ਥੋੜੀ ਜਿਹੀ ਗਾਈਡੈਂਸ ਕੋਚਿੰਗ ਦੀ ਜ਼ਰੂਰਤ ਹੁੰਦੀ ਹੈ ਨਾ ਐਂਡ ਦੈਨ ਦੇ ਨੋ ਦੈਨ ਦੇ ਟੇਕ ਆਫ ਫਰਮ ਦੇਅਰ ਸੋ ਦੈਟ ਲੈਕ ਆਫ ਇਨਫੋਰਮੇਸ਼ਨ ਇਜ਼ ਆਲਸੋ ਦੇਅਰ ਵਿਚ ਵੀ ਆਰ ਮੋਰ ਦੈਨ ਹੈਪੀ ਟੂ ਪ੍ਰੋਵਾਈਡ ਤੁਸੀਂ ਇੱਕ ਵਾਰ ਸਾਊਥ ਹਾਲ ਆਓ ਸਾਨੂੰ ਆਪਣਾ ਆਰਮੀ ਰਿਜ਼ਰਵ ਸੈਂਟਰ ਦੇ ਵਿੱਚ ਆਓ ਬਰੋਡਵੇ ਦੇ ਉੱਤੇ ਔਰ ਈਵਨ ਕਾਲ ਸਾਡੇ ਉੱਥੇ ਨੰਬਰ ਵਗੈਰਾ ਵੀ ਹੈਗੇ ਨੇ ਅਵੇਲੇਬਲ ਆਨਲਾਈਨ ਵੈਬਸਾਈਟ ਤੇ just call us anytime we'll be more than happy to answer all your queries and then help you decide whether to go ahead up ਦੇਖੋ ਜਿਹੜਾ ਲੜਕਾ ਹੋਵੇ ਲੜਕੀ ਹੋਵੇ ਹਰ ਤਰ੍ਹਾਂ ਦੀ ਰਿਸਪੈਕਟ ਮਿਲੇਗੀ ਹਰ ਤਰੀਕੇ ਨਾਲ ਉਹਦੀ ਦੇਖਭਾਲ ਕੀਤੀ ਜਾਏਗੀ ਕੋਈ ਇੱਦਾਂ ਦਾ ਫਰਕ ਨਹੀਂ ਹੋਏਗਾ ਕਿਉਂਕਿ ਜਿੱਦਾਂ ਨੇ ਕਿਹਾ ਨਾ ਸਾਡੇ 'ਚ ਤਾਂ ਬੜੀ ਨੌਲੇਜ ਘੱਟ ਹੈਗੀ ਹੈ ਕਿ ਆਰਮੀ ਨੂੰ ਬੜੀ ਰਫ ਜਗ੍ਹਾ ਸਮਝਦੇ ਹੋ ਕਿ ਇਹ ਮਰਦਾਂ ਦੀ ਜਗ੍ਹਾ ਹੈਗੀ ਹੈ ਔਰਤਾਂ ਦਾ ਨਹੀਂ ਹੈਗਾ ਇਹ ਪੁਰਾਣੀਆਂ ਗੱਲਾਂ ਸੀਗੀਆਂ ਉਹ ਬਿਲਕੁਲ ਇਹ ਚੀਜ਼ ਨਹੀਂ ਹੈਗੀ ਜੋ ਅੱਜ ਕੱਲ੍ਹ ਆਦਮੀ ਕਰਦੇ ਔਰਤ ਲੜਕੀ ਬਿਲਕੁਲ ਉਹੀ ਕੰਮ ਕਰ ਸਕਦੀ ਹੈ ਇਨਫੈਕਟ ਬੈਟਰ ਅੱਛੀ ਪੋਜੀਸ਼ਨ ਹੋਲਡ ਕਰ ਸਕਦੀ ਹੈ ਕਿਸੇ ਪ੍ਰੋਫੈਸ਼ਨ ਵਿੱਚ ਕਰੋ ਜਾਂ ਆਰਡੀਨਰੀ ਕੰਮ ਕਰਨਾ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਬਹੁਤ ਇੰਪੋਰਟੈਂਟ ਗੱਲ ਹੈ ਪਲੀਜ਼ ਮੈਂ ਚਾਹਾਂਗਾ ਕਿ ਤੁਸੀਂ ਕੋਈ ਨਾ ਕੋਈ ਉੱਠ ਕੇ ਜਸਟ ਗੋ ਫॉर द ਡੇ ਆਊਟ ਨਾਮ ਲਵੋ ਕਿਸੇ ਦਾ ਵੀ ਕਾਲ ਕਰੋ ਤੁਹਾਡੇ ਅਰੇਂਜ ਕਰ ਦੇਵਾਂਗੇ ਤੁਸੀਂ ਵਿਜ਼ਿਟ ਕਰਕੇ ਆਵੋ ਚਾਹ ਪਾਣੀ ਪੀ ਕੇ ਆ ਜਾਓ ਲੇਕਿਨ ਤੁਸੀਂ ਖਾਲੀ ਹੱਥ ਨਹੀਂ ਆਵੋਗੇ ਤੁਸੀਂ ਬਸ ਫਿਜ਼ੀਕਲੀ ਆਪਣੇ ਆਪ ਨੂੰ ਉੱਥੇ ਪਹੁੰਚਾ ਦੇਣਾ ਹੈ ਤੇ ਬਾਕੀ ਫਿਰ ਉੱਥੇ ਦਾ ਪ੍ਰੋਗਰਾਮ ਜਿਹੜਾ ਹੈ ਤੁਹਾਡੇ ਜਿਹੜੇ ਸੀਨੀਅਰਸ ਨੇ ਉਹ ਤੁਹਾਨੂੰ they'll tell you what needs to be done and you'll see that slowly gradual change coming in within yourself about your aptitude towards other things about attitude and aptitude towards life and approach towards a lot of things as well the skills that you learn over there it helps you a lot in your civil life ਬਾਕੀ religion wise ਕਿਸ ਤਰ੍ਹਾਂ cater ਕਰਦੀ ਆ ਆਰਮੀ ਜਿੱਦਾਂ ਆਪਣੀ religion ਦੀ requirement ਹੁੰਦੀ ਹੈ ਉਹਨੂੰ ਫੁੱਲ ਫੈਸਿਲਿਟੀ ਦਿੰਦੇ ਨੇ ਹਰ ਤਰੀਕੇ ਦੀ ਰਿਸਪੌਂਸ ਹੈ ਐਬਸੋਲੂਟਲੀ ਜੀ ਇਟਸ ਵੈਰੀ ਇਨਕਲੂਸਿਵ ਅੱਜ ਤੱਕ ਕੋਈ ਇੱਦਾਂ ਦੀ ਕੋਈ ਜ਼ਰੂਰਤ ਨਹੀਂ ਮਹਿਸੂਸ ਹੋਈ ਕਿ ਜੀ ਤੁਹਾਨੂੰ ਫਾਈਟ ਕਰਨਾ ਪਿਆ ਹਾਂਜੀ ਨੋ ਜੀ ਇੱਦਾਂ ਦਾ ਹੈ ਨਹੀਂ ਹੁਣ ਆਰਮੀ ਇਜ਼ ਵੈਰੀ ਇਨਕਲੂਸਿਵ ਸਿੱਧਾ ਹੁਣ ਫॉर ਐਗਜ਼ਾਮਪਲ ਆਈ ਟੈਲ ਯੂ ਅਬਾਊਟ ਡਿਫੈਂਸ ਸਿੱਖ ਨੈਟਵਰਕ ਆਪਣਾ ਸਿੱਖ ਨੈਟਵਰਕ ਹੈਗਾ ਟੂ ਸਪੋਰਟ ਆਲ ਥੀਸ ਇਸ਼ੂਜ਼ and similarly there is a Hindu network Muslim network it's not to divide but it's only to support any such issues that people feel on the ground level we can raise these issues ਕਿ ਮੈਨੂੰ ਮੈਂ ਯੂਨਿਟ ਗਿਆ ਹੁਣ ਯੂਨੀਫਾਰਮ 'ਚ ਮੈਨੂੰ ਪੱਗ ਇਸ਼ੂ ਹੋਣੀ ਚਾਹੀਦੀ ਹੈ ਫॉर ਐਗਜ਼ਾਮਪਲ ਹੈ ਨਾ ਮੈਂ ਗਿਆ ਮੈਨੂੰ ਪਤਾ ਨਹੀਂ ਮੈਂ ਕੁਆਟਰ ਮਾਸਟਰ ਨੂੰ ਜਾ ਕੇ ਪੁੱਛਿਆ ਮੈਨੂੰ ਤਾਂ ਟਰਮਨ ਚਾਹੀਦੀ ਮੈਂ ਤਾਂ ਬੈਰੇ ਪਾਉਂਦਾ ਨਹੀਂ ਹੁਣ ਯੂਨਿਟ 'ਚ ਪਤਾ ਨਹੀਂ ਸੋ ਆਈ ਗੋ ਟੂ ਡਿਫੈਂਸਿਕ ਨੈਟਵਰਕ ਕਿ ਥੋੜਾ ਐਡਵਾਈਸ ਚਾਹੀਦਾ ਦੇ ਆਲਰੇਡੀ ਹੈਵ ਚੈਂਪੀਅਨ ਆਫਿਸਰਸ ਹੂ ਆਰ ਆਫ ਦ ਜਨਰਲ ਰੈਂਕ ਸੋ ਦਿਸ ਵਿਲ ਬੀ ਫੈਡ ਬੈਕ ਟੂ ਦੈਮ ਹੈ ਨਾ ਐਂਡ ਦੈਨ ਦੇ ਵਿਲ ਫੀਡ ਇਟ ਇਨ ਦ ਪੋਲਿਸੀ ਕਿ ਇਸ ਯੂਨਿਟ ਦੇ ਵਿੱਚ ਟਰਬਨ ਅਲਾਊਂਸ ਹੋਣੀ ਚਾਹੀਦੀ ਬਿਕੋਜ਼ ਸਿੱਖ ਜੈਂਟਲਮੈਨ ਆ ਰਹੇ ਨੇ ਹੈ ਨਾ ਸੋ ਦੈਟ ਕਾਈਂਡ ਆਫ ਚੇਂਜ ਹੁਣ ਇਟਸ ਆਲਰੇਡੀ ਦੇਅਰ kind of thing but I'm saying let's say some unit struggles to find ਕਿ regional ਨੂੰ ਕਿੱਦਾਂ any religious matters ਕਿੱਦਾਂ handle ਕਰ ਰਹੇ ਨੇ so for that matters inclusivity councils ਨੇ units sub committees ਬਣੀ ਹੋਏ ਨੇ units ਦੇ ਵਿੱਚ ਹੈ ਨਾ ਤੁਹਾਨੂੰ ਕੋਈ ਵੀ ਇੱਦਾਂ ਦੀ ਪਰੇਸ਼ਾਨੀ ਹੁੰਦੀ ਹੈ you can raise it in the unit and it will be looked after I'm going to put you on the spot now ਮੇਰੇ ਤੁਸੀਂ ਗੱਲਾਂ ਕਰਦੇ ਮੈਂ ਸੁਣਦਾ ਵੀ ਮੇਰਾ ਦਿਮਾਗ ਹੋਰ ਪਾਸੇ ਵੀ ਦੌੜ ਜਾਂਦਾ ਹੈ ਬਹੁਤ honestly ਕਹਿੰਦਾ ਬੜਾ because ਮੈਂ ਜਦੋਂ ਕੁਝ ਵੀ ਕਰਦਾ ਨਾ ਪਿਆਰ ਦੇ ਨਾਲ ਪੈਸ਼ਨ ਦੇ ਨਾਲ ਕਰਦਾ ਬਿਕੋਜ਼ ਅਗਰ ਤੁਸੀਂ ਫੀਲ ਪਿਆਰ ਮੁਹੱਬਤ ਨਾਲ ਪੈਸ਼ਨ ਨਾਲ ਨਹੀਂ ਕਰਦੇ ਡੋਂਟ ਡੂ ਇਟ ਬਿਕੋਜ਼ ਉਹ ਤੇ ਫਿਰ ਫਾਇਦਾ ਨਹੀਂ ਨਾ ਹੈਗਾ
ਪਤਾ ਲੱਗਦਾ ਅਗਰ ਤੁਸੀਂ ਕੋਈ ਵੀ ਕੰਮ ਕਰਦੇ ਹੋ ਆਪਣੀ ਸਿੱਧਤ ਨਾਲ ਕੰਮ ਕਰੋ ਨਾ ਉਹ ਦਿਖਾਈ ਦੇਗਾ ਉਹ ਤੁਹਾਡੀ ਤਰੱਕੀ ਹੋਏਗੀ ਉਹਦੇ ਵਿੱਚ ਤੁਸੀਂ ਕਿਸੇ ਦਿਨ ਜਿਹੜਾ ਸਾਊਥ ਜਿਹੜਾ ਹੁੰਦਾ ਤੁਹਾਡਾ ਓਪਨ ਡੇ why don't you official give an invitation to Akaal Channel ਅਸੀਂ ਉਹ ਸਾਰਾ ਸ਼ੋਅ ਕਰਕੇ ਲੋਕਾਂ ਨੂੰ ਦਿਖਾਇਆ ਜੇ ਉੱਥੇ ਕੀ ਹੁੰਦਾ ਪਿਆ instead of just the visually ਨਹੀਂ ਦਿਖਾ ਰਹੇ ਟਾਕ ਕਰਕੇ ਦੱਸ ਰਹੇ ਆ ਅਗਰ ਹੋ ਸਕਦਾ that be very good idea ਪਤਾ ਕਰਿਓ ਉਹਦਾ absolutely we'll be delighted to have you ਪਤਾ ਕਰਿਓ we'll spend that few hours there ਬਿਲਕੁਲ ਸਾਰਿਆਂ ਨਾਲ ਗੱਲਬਾਤ ਕਰਕੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਤੇ ਉਹ ਕਦੇ ਇੱਕ ਅੱਖੀ ਦੇਖਿਆ ਤੇ ਸੁਣਿਆ ਬੜਾ ਫਰਕ ਹੁੰਦਾ ਨਾ ਬਿਲਕੁਲ ਜੀ ਬਿਲਕੁਲ ਮੋਸਟ ਵੈਲਕਮ ਸੇ ਅਗਲੇ ਸਾਲ ਅਸੀਂ ਕਈ ਇਦਾਂ ਦੇ ਓਪਨ ਡੇਜ਼ ਪਲਾਨ ਕੀਤੇ ਨੇ ਸੋ ਵਿਲ ਸ਼ੇਅਰ ਦ ਡਿਟੇਲਸ and that I think work out really well ਕਿ ਤੁਹਾਡੇ ਕੈਮਰੇ ਦੇ ਥਰੂ everyone can watch it sitting at home ਤੁਸੀਂ ਨਾ ਜਦੋਂ ਕਿਤੇ ਆਫਿਸ ਨਾਈਟ ਮੈਂ ਦੇਖੋ ਆਮ ਨਾ ਪੁਟਿੰਗ ਇਟ ਡਾਊਨ ਅਗਰ ਕੁਝ ਕਰਨਾ ਨਾ ਕੁਝ ਕੰਸਟਰਕਟਿਵ ਕਰੋ ਕੁਝ ਦੇਸ਼ ਲਈ ਕਰੋ ਕੁਝ ਆਪਣੇ ਲਈ ਕਰੋ ਕੁਝ ਕਮਿਊਨਿਟੀ ਲਈ ਕਰੋ ਨਾਮ ਰੋਸ਼ਨ ਹੋਏਗਾ ਕੁਝ ਨਾ ਕੁਝ ਬਣੋਗੇ ਜ਼ਰੂਰ ਨੌ ਆਫਿਸ ਕੰਮ ਕਰਦੇ ਤੁਸੀਂ ਸਿਰਫ ਦੇਖਦੇ ਕਿ ਮੇਰੇ ਵੇਜਸ ਵਧੇ ਬਸ ਤੁਹਾਡੇ ਚ ਉਹੀ ਮਕਸਦ ਹੁੰਦਾ ਅੱਜ ਮੈਨੂੰ 100 ਮਿਲਿਆ ਕੱਲ੍ਹ ਨੂੰ 200 ਮਿਲੇ ਤੇ 500 ਮਿਲੇ ਤੇ 1000 ਮਿਲੇ ਹੁਣ ਤੁਸੀਂ ਆਮ ਵਿੱਚ ਹੈਗੇ ਤੁਸੀਂ ਪੈਸੇ ਵੀ ਦੇਖਦੇ ਹੋ ਤੁਸੀਂ ਪੋਜੀਸ਼ਨ ਵੀ ਦੇਖਦੇ ਹੋ ਆਪਣਾ ਰੈਂਕ ਵੀ ਦੇਖਦੇ ਹੋ ਯੂ ਲੁਕਿੰਗ ਫॉर ਦ ਬੈਸਟ ਤੁਸੀਂ ਕਹਿੰਦੇ ਹੋ ਜੇ ਬਣਿਆ ਇੰਨੇ ਸਾਲਾਂ 'ਚ ਤੇ ਮੈਂ ਕਿਉਂ ਨਹੀਂ ਬਣ ਸਕਦਾ ਹਾਂਜੀ ਨਹੀਂ ਉਹ ਤਾਂ ਹੈ ਦੇयर ਲੋਟ ਆਫ ਗੁੱਡ ਰੋਲ ਮਾਡਲਸ ਇਨ ਪਰਸਨ in the army that you can look up to, a lot of good things that have been done in the army and there is no limit ਤੁਸੀਂ ਜਿੰਨਾ ਉਹਨੂੰ ਚੇਸ ਕਰਨਾ ਚਾਹੁੰਦੇ ਹੋ ਹਨਾ you can chase in terms of rank commitment hours kind of thing ਤੇ ਵਨ ਮੇਨ ਡਿਫਰੈਂਸ ਜਿਹੜਾ ਮੈਂ ਦੇਖਿਆ ਆਪਣੇ ਕਾਰਪੋਰੇਟ ਜੌਬ ਦੇ ਵਿੱਚ ਤੇ ਆਰਮੀ ਜੌਬ ਦੇ ਵਿੱਚ ਮੈਨੂੰ ਨਾ ਜੌਬ ਸੈਟੀਸਫੈਕਸ਼ਨ ਜਿਹੜੀ ਮਿਲਦੀ ਹੈ ਉਹ ਆਰਮੀ 'ਚ ਜ਼ਿਆਦਾ ਮਿਲੀ ਹੈ ਕਿਉਂਕਿ ਮਾਫੀ ਚਾਹਾਂਗਾ ਬੜੀ ਦੇਰ ਬਾਅਦ ਕਾਲ ਹੈ ਪਰ ਕਾਲ ਲੈ ਲਈਏ ਹਾਂ ਸ਼ੋ ਬਿਲਕੁਲ ਹੈਲੋ ਜੀ ਸਤਿ ਸ਼੍ਰੀ ਅਕਾਲ ਹੈਲੋ ਸਤਿ ਸ਼੍ਰੀ ਅਕਾਲ ਪੌਲ ਐਂਡ ਕਮਲਦੀਪ ਹੈਲੋ ਜੀ ਸਤਿ ਸ਼੍ਰੀ ਅਕਾਲ ਥੈਂਕ ਯੂ ਤੁਹਾਡਾ ਨਾਮ ਕੀ ਮੈਂ ਸੁਣਿਆ ਨਹੀਂ ਸੌਰੀ ਮੇਰਾ ਨਾਮ ਰਜਿੰਦਰ ਆ ਮੈਂ ਪੁੱਛਣਾ ਚਾਹੂੰਗੀ ਕਿ ਇਹ ਮਿਲਟਰੀ ਦੇ ਵਿੱਚ ਗਰਲਸ ਵੀ ਜੁਆਇਨ ਕਰ ਸਕਦੀਆਂ ਬਿਲਕੁਲ ਜੁਆਇਨ ਕਰ ਸਕਦੇ ਬਿਲਕੁਲ ਜੁਆਇਨ ਕਰ ਸਕਦੇ ਜੀ ਸਾਡੇ ਕਮਲਦੀਪ ਆਂਟੀਆਂ ਵੀ ਕਰ ਸਕਦੀਆਂ ਕਿ ਨਹੀਂ 55 ਸਾਲ ਤੱਕ ਕੋਈ ਵੀ ਜੁਆਇਨ ਕਰ ਸਕਦਾ ਜੀ ਹਾਂ ਥੈਂਕ ਯੂ ਦੈਟਸ ਵਾਟ ਆਈ ਵਾਂਟ ਟੂ ਨੋ ਨਹੀਂ ਹੋਰ ਥੋੜੀ ਬੜੀ ਹੋਰ ਗੱਲ ਕਰੋ ਦੌੜੋ ਨਾ ਕੋਈ ਨਹੀਂ ਤੁਹਾਡਾ ਆਪਣਾ ਟਾਈਮ ਹੈਗਾ ਪਹਿਲੀ ਗੱਲ ਤੇ ਤੁਹਾਨੂੰ ਮੁਬਾਰਕਬਾਦ ਕਿ ਤੁਸੀਂ ਹਿੰਮਤ ਰੱਖ ਕੇ ਕਾਲ ਕੀਤਾ ਪੰਜੇ ਜਿੱਦਾਂ ਵੀ ਤੁਸੀਂ ਘਰ ਬੈਠੀ ਹੈ ਤੁਸੀਂ ਉਮਰ ਦਾ ਪੁੱਛਿਆ ਬਹੁਤ ਅੱਛਾ ਸਵਾਲ ਤੁਹਾਡਾ ਪਲੀਜ਼ ਅਗਰ ਤੁਹਾਡੇ ਪਾਸ ਵਿਹਲਾ ਟਾਈਮ ਹੈ ਗੁਰੂ ਘਰ ਜਾਓ ਇੱਦਾਂ ਦੇ ਵੀ ਕੰਮ ਕਰੋ ਕੁਛ ਨਾ ਕੁਛ ਤੁਸੀਂ ਸਰਪੰਚ ਹੋਗੇ ਕਿ ਤੁਸੀਂ ਕੀ ਬਣ ਸਕਦੇ ਰੀਅਲੀ ਕਹਿੰਦਾ ਪਿਆ ਥੈਂਕ ਯੂ ਤੁਹਾਡੇ ਕਾਲ ਕਰਨ ਦਾ ਔਰ ਜੇ ਸਾਡੀ ਅਕਾਲ ਚੈਨਲ ਦੀ ਮਦਦ ਚਾਹੀਦੀ ਹੈ ਆਪਣੇ ਭਾਜੀ ਦੇ ਕਮਿਊਨਿਟੀ ਦੀ ਮਦਦ ਚਾਹੀਦੀ ਹੈ more than happy to help you ਪਹਿਲੇ ਤਾਂ ਬਹੁਤ ਅੱਗੇ ਤੁਸੀਂ ਕਾਲ ਕੀਤਾ ਦੇਖੋ ਯੂਸੀ ਦੇ ਇੱਥੋਂ ਪਤਾ ਲੱਗਦਾ ਨਾ ਹੁਣ ਭੈਣ ਜੀ ਸੋਚਦੇ ਨੇ ਕਿ ਸ਼ਾਇਦ ਮੇਰੀ ਉਮਰ ਹੋ ਗਈ ਤੇ ਮੈਂ ਨਹੀਂ ਕਰ ਸਕਦੇ ਨਾ ਅੱਛਾ 55 ਸਾਲ ਤੱਕ up to 55 anyone can join ਕੀ ਬਾਤ ਹੈ ਯਾਰ ਯਾਨੀ ਇਟਸ ਵੈਰੀ ਫਲੈਕਸੀਬਲ ਇਟ ਗਿਵਸ ਯੂ ਆਪਸ਼ਨਸ ਹੈਗੇ ਨੇ ਇਟਸ ਵੈਰੀ ਫਲੈਕਸੀਬਲ ਯੂ ਅੱਛਾ ਅਨਦਰ ਇੰਪੋਰਟੈਂਟ ਥਿੰਗ ਇਜ਼ ਕਿ ਸਾਨੂੰ ਲੱਗਦਾ ਕਿ ਜੇ ਫੌਜ 'ਚ ਇੱਕ ਵਾਰ ਜੁਆਇਨ ਕਰ ਲਿਆ ਤਾਂ ਫਿਰ ਮੈਨੂੰ ਜਦੋਂ ਜ਼ਰੂਰਤ ਹੈ ਮੈਂ ਛੱਡ ਨਹੀਂ ਸਕਦਾ ਆ ਵੀ ਮਿਥ ਹੈਗੀ ਹੈ ਯੂ ਜਿੱਦਾਂ ਅੱਜ ਮੈਂ ਆਰਮੀ 'ਚ ਹੈਗਾ ਕੋਈ ਇੱਦਾਂ ਦਾ ਕੰਟਰੈਕਟ ਨਹੀਂ ਹੈਗਾ ਨਹੀਂ ਆਈ ਕੈਨ ਲੀਵ ਟੁਮਾਰੋ tomorrow I'll sign my resignation and I can leave and continue with my life ਮੈਂ ਭੈਜੀ ਦਾ ਨਾਮ ਨਹੀਂ ਪਤਾ ਸੁਣਿਆ ਸੀ ਤੁਸੀਂ ਕਿ ਮੈਂ ਮਿਸ ਕਰ ਗਿਆ ਨਾਮ ਉਹਨਾਂ ਦਾ ਮੈਂ ਵੀ ਮਿਸ ਕਰ ਗਿਆ ਪਹਿਲੀ ਮਾਫੀ ਚਾਹਾਂਗਾ ਤੁਹਾਡਾ ਨਾਮ ਨਹੀਂ ਮੈਂ ਸੁਣਿਆ ਮੈਂ ਚਾਹਾਂਗਾ ਕਿ ਪਲੀਜ਼ ਤੁਸੀਂ ਸਿਰਫ ਇੱਥੇ ਕਾਲ ਕਰਕੇ ਨਾ ਰੁਕਿਓ ਤੁਸੀਂ ਜਾਇਓ ਟਿਊਜ਼ਡੇ ਵਾਲੇ ਦਿਨ ਕਿੰਨੇ ਵਜੇ ਕੀ ਟਾਈਮ ਸੀਗਾ 8 ਵਜੇ ਤੋਂ ਲੈ ਕੇ 10 ਵਜੇ ਤੱਕ 8 ਤੋਂ ਲੈ ਕੇ 10 ਵਜੇ ਸ਼ਾਮ ਨੂੰ ਹਾਂਜੀ ਸ਼ਾਮ ਨੂੰ ਹੈ ਹਾਂਜੀ ਪਲੀਜ਼ ਟਾਈਮ ਕੱਢ ਕੇ ਤੁਸੀਂ ਉਹਨੂੰ ਸਾਊਥ ਹੋਲ ਜਿਹੜਾ ਆਪਣਾ ਆਰਮੀ ਦਾ ਸੈਂਟਰ ਹੈਗਾ ਉਹਨੂੰ ਵਿਜ਼ਿਟ ਕਰੋ ਚਾਹ ਪਾਣੀ ਪੀ ਕੇ ਦੇ ਕੇ ਆਇਓ ਔਰ ਫਿਰ ਆਣ ਕੇ ਮੈਨੂੰ ਪਲੀਜ਼ ਤੁਸੀਂ ਦੱਸਿਓ ਕਿ ਜੁਆਇਨ ਕਰਨਾ ਨਹੀਂ ਕਰਨਾ ਅਗਰ ਤੁਸੀਂ ਜੁਆਇਨ ਕੀਤਾ ਨਾ ਤੇ ਮੈਂ ਤੁਹਾਨੂੰ ਇਹ ਕੁਰਸੀ ਤੇ ਬਿਠਾਵਾਂਗਾ ਮੇਰਾ ਵਾਅਦਾ ਓਪਨ ਇਨਵੀਟੇਸ਼ਨ ਤੁਹਾਡੇ ਲਈ ਤੁਹਾਡਾ ਪਹਿਲੀ ਅਚੀਵਮੈਂਟ ਆਈ ਹੋਗੀ ਮੈਂ ਤੁਹਾਨੂੰ ਪਲੇਟਫਾਰਮ ਆਫਰ ਕਰ ਦਿੱਤਾ ਨਹੀਂ ਦੇਖੋ ਮੈਂ ਇਨਕਰੇਜ ਕਰਦਾ ਨਾ ਲੋਕਾਂ ਨੂੰ ਇਹ ਕੁਰਸੀ ਤੇ ਬੈਠੋਗੇ ਫਿਰ ਕਿਤੇ ਹੋਰ ਕੁਰਸੀਆਂ ਤੇ ਬੈਠੋਗੇ ਮੇਰੀ ਗੱਲ ਯਾਦ ਰੱਖੋਗੇ ਇੱਕ ਦਫਾ ਦੈਟ ਬੀ ਨਾਈਸ ਯਾ ਸੋ ਆਪਣਾ ਟਿਊਜ਼ਡੇ ਸ਼ਾਮ ਨੂੰ 8 ਤੋਂ 10 ਵਜੇ ਤੱਕ ਅਸੀਂ ਉੱਥੇ ਹੁੰਨੇ ਆ ਕਦੀ ਵੀ ਆ ਕੇ ਸਾਨੂੰ ਮਿਲ ਸਕਦੇ ਨੇ ਯਾਰ ਮੈਨੂੰ ਭੈਣ ਜੀ ਨੇ ਬਹੁਤ ਅੱਛਾ ਕੀਤਾ ਜਦੋਂ ਮੈਨੂੰ ਪੁੱਛਣਾ ਚਾਹੀਦਾ ਸੀ ਸਵਾਲ ਇਹ ਬਹੁਤ ਅੱਛੀ ਗੱਲ ਹੈ ਕਿ ਬੰਦੇ ਨਹੀਂ ਕੰਮ ਕਰਦੇ ਫॉर ਵਟਐਵਰ ਰੀਜ਼ਨ ਉਹ ਆਪਣੀ ਮਰਜ਼ੀ ਨਾਲ ਥੋੜੇ ਘੰਟੇ ਕਰਨਾ ਚਾਹੁੰਦੇ ਨੇ ਉਹ ਕਰ ਸਕਦੇ ਨੇ ਬਿਲਕੁਲ ਬਿਲਕੁਲ ਜਿਹੜੇ ਮਰਜ਼ੀ ਟਾਈਮ ਤੇ ਕਰ ਸਕਦੇ ਨੇ ਹਾਂਜੀ ਲਈ ਥੋੜਾ ਜਿਹਾ ਸਪੈਸੀਫਾਈਡ ਹੁੰਦਾ ਹੈ ਜਿੱਦਾਂ ਹੁਣ ਕੰਮ ਦੀ ਕਮੀ ਨਹੀਂ ਹੈਗੀ ਹੁਣ ਤੁਸੀਂ ਮੈਨੂੰ ਪੁੱਛੋ ਕਿ ਮੇਰਾ ਸਭ ਤੋਂ ਵੱਡਾ ਚੈਲੰਜ ਕੀ ਹੈਗਾ ਫੋਰ ਐਗਜ਼ਾਮਪਲ ਮੇਰਾ ਚੈਲੰਜ ਆਹੀ ਹੈਗਾ ਕਿ ਜਿੰਨਾ ਮੈਂ ਟਾਈਮ ਇੱਧਰ ਦੇਣਾ ਚਾਹੁੰਦਾ ਉਹਨਾਂ ਦੇ ਨਹੀਂ ਪਾ ਰਿਹਾ
ਕਿਉਂਕਿ ਮੇਰਾ ਮੇਰਾ ਅਗਲਾ ਸਵਾਲ ਸੀਗਾ ਵੈਸੇ ਰੀਅਲੀ yeah, ਕਹਿੰਦਾ sorry to preempt you but ਮੇਰਾ ਮੰਡੇ ਟੂ ਫਰਾਈਡੇ ਜੌਬ ਹੈਗਾ ਉਹ ਮੇਰਾ ਮੇਨ ਜੌਬ ਹੈਗਾ ਹੈ ਨਾ ਉਹ that job is paying my bills after at the end of the day cost of living is going up I cannot risk losing that job so ਉਹਦੇ ਵਿੱਚ ਮੇਰਾ ਧਿਆਨ ਹੈਗਾ ਬਟ ਮੈਂ ਕਿਹਾ ਜੌਬ ਸੈਟੀਸਫੈਕਸ਼ਨ ਮੈਨੂੰ ਇੱਧਰੋਂ ਮਿਲਦਾ ਸੋ ਮੇਰਾ ਰੁਝਾਨ ਇੱਧਰ ਹੈਗਾ ਮੈਂ ਚਾਹੁੰਦਾ ਕਿ ਇੱਧਰ ਹੋਰ ਟਾਈਮ ਦੇਵਾਂ ਕੰਮ ਇੰਨਾ ਹੈ ਕੰਮ ਕਰਨ ਵਾਲਾ ਪਰ ਉਹ ਟਾਈਮ ਦੀ ਜਿਹੜੀ ਫਾਈਟ ਹੈ ਨਾ ਉਹ ਦੋਨਾਂ ਕੰਮਾਂ ਦੇ ਵਿੱਚ ਤੇ ਫਿਰ ਉਹਦੇ ਬਾਅਦ ਫਿਰ ਫੈਮਿਲੀ ਆਪਣੇ ਸੋਸ਼ਲ ਕਮਿਟਮੈਂਟਸ ਉਹ ਵੀ ਥੋੜਾ ਜਿਹਾ ਯੂ ਹੈਵ ਟੂ ਮੇਨਟੇਨ ਦੈਟ ਕਾਈਂਡ ਆਫ ਥਿੰਗ ਸੋ ਟਾਈਮ ਇਜ਼ ਦਾ ਬਿਗੇਸਟ ਚੈਲੰਜ ਹਾਊ ਟੂ ਡੂ ਦੈਟ ਬਟ ਕਦੀ ਇਹ ਪ੍ਰੋਬਲਮ ਡਿਫਿਕਲਟ ਨਹੀਂ ਲੱਗਾ ਇਹ ਇਟਸ ਵੈਰੀ ਪੋਜ਼ਿਟਿਵ ਐਂਡ ਕੰਸਟਰਕਟਿਵ ਸੌਰਟ ਆਫ ਚੈਲੰਜ ਦੈਟ ਯੂ ਹੈਵ ਟੂ ਮੀਟ ਕਿ ਮੈਂ ਜਿੱਧਰ ਵੀ ਜਾਵਾਂ ਮੈਨੂੰ ਉਹ ਸਭ ਫਾਇਦਾ ਹੀ ਮਿਲਣਾ ਭਾਵੇਂ ਮੈਂ ਟਾਈਮ ਆਪਣੇ ਮੇਨ ਜੌਬ ਵੱਲ ਲਾਵਾਂ ਜਾਂ ਇੱਧਰ ਲਾਵਾਂ ਤੇ ਮੈਨੂੰ ਅੱਜ ਤੱਕ ਕਿਸੇ ਨੇ ਵੀ ਆਰਮੀ ਰਿਜ਼ਰਵ ਨਹੀਂ ਪੁੱਛਿਆ ਕਿ ਤੂੰ ਪਿਛਲੇ ਟਿਊਜ਼ਡੇ ਕਿਉਂ ਨਹੀਂ ਆਇਆ all we want to know is ਕਿ who all is attending so that we plan our lesson accordingly classroom 'ਚ ਕਿੰਨੀਆਂ ਕੁਰਸੀਆਂ ਲਾਉਣੀਆਂ ਨੇ 5 ਲਾਉਣੀਆਂ ਨੇ ਕਿ 15 ਲਾਉਣੀਆਂ ਨੇ ਤੇ ਜੇ ਰੋਟੀ ਰਾਤ ਨੂੰ ਕਿਸੇ ਨੇ ਖਾਣੀ ਹੈ ਉੱਥੇ ਤੇ ਕਿੰਨੇ ਲੋਕ ਰੋਟੀ ਬਣਾਉਣੀ ਹੈ all we want to know is whether you are coming or not no one has ever asked me ਕਿ ਤੁਸੀਂ ਕਿਉਂ ਨਹੀਂ ਆਏ because they know ਕਿ civil job takes priority next is my family and ਜਿਹੜਾ ਉਹ ਤੋਂ ਬਾਅਦ ਟਾਈਮ ਬਚ ਗਿਆ then it's my army reserve ਹੈ ਨਾ so this is the culture that we have and I think it's a very healthy ਅੱਜ ਤੇ ਮੇਰਾ ਸ਼ੋਅ ਬੈਸਟ ਸ਼ੋਅ ਸੀਗਾ ਮੈਂ ਤੁਹਾਨੂੰ ਦੱਸਿਆ ਕਿਉਂ ਪਹਿਲਾਂ ਮੈਂ ਬਹੁਤ ਆਰਮੀ ਦੇ ਹਰ ਬੰਦੇ ਬ੍ਰਿਟਿਸ਼ ਫੌਜ ਦੇ ਮੈਂ ਬੰਦੇ ਲੈ ਕੇ ਆਂਦਾ ਰਿਹਾ ਤੇ ਹਰ ਪੋਜੀਸ਼ਨ ਦੇ ਬੰਦੇ ਹਰ ਰੈਂਕ ਦੇ ਬੰਦੇ ਕਦੀ ਕਿਸੇ ਨੇ ਫੋਨ ਨਹੀਂ ਕੀਤਾ ਅੱਜ ਪਹਿਲੇ ਸ਼ੋਅ 'ਚ ਸਾਡੀ ਭੈਣ ਨੇ ਫੋਨ ਕੀਤਾ ਹੁਣ ਮੈਂ ਭੈਣਾਂ ਇਕੱਠੀਆਂ ਕਰਕੇ ਨਾ ਉੱਥੇ ਲੈ ਕੇ ਜਾਣਾ ਬਿਲਕੁਲ ਜੀ ਬਿਲਕੁਲ ਪਰ ਇੱਕ ਗੱਲ ਹੈਗੀ ਦੇਖੋ ਹਾਲੇ ਵੀ ਅਸੀਂ ਆਦਮੀ ਇੰਨੇ ਨਿਕੰਮੇ ਹੈ ਕਿਸੇ ਆਦਮੀ ਦਾ ਫੋਨ ਨਹੀਂ ਆਇਆ ਨਹੀਂ ਜੀ ਨਿਕੰਮੇ ਤਾਂ ਨਹੀਂ ਜੀ ਕਿਸੇ ਦਾ ਨਹੀਂ ਫੋਨ ਆਇਆ ਇੱਦਾਂ ਦੀ ਗੱਲ ਨਹੀਂ but it's open for everyone koi bhi dono male female up to the age of 55 can come and join us ਇੱਕ ਮੇਰੀ ਗੱਲ ਮੰਨੋ ਪਲੀਜ਼ ਜਦੋਂ ਤੁਸੀਂ ਕੋਈ ਇਦਾਂ ਦਾ ਕੰਸਟਰਕਟਿਵ ਕੰਮ ਕਰੋਗੇ ਨਾ ਇੱਕ ਆਰਮੀ ਦੇ ਨਾਲ ਬੜਾ ਰੋਬ ਵਾਲਾ ਕੰਮ ਹੈਗਾ ਤੁਹਾਡੀ ਬਿਮਾਰੀਆਂ ਦਾ ਛੁਟਕਾਰਾ ਹੋ ਜਾਏਗਾ ਬਿਕੋਜ਼ ਤੁਹਾਨੂੰ ਟਾਈਮ ਹੀ ਨਹੀਂ ਲੱਗਦਾ ਸੋਚਣ ਦਾ ਉਹਦਾ ਯੂ ਨੋ ਬੇਲੇ ਬੈਠੇ ਕਹਿੰਦੇ ਬੇਲੇ ਘਰ ਦਾ ਉਹਦਾ ਹੁੰਦਾ ਨਾ ਮਾਈਂਡ ਸ਼ੈਤਾਨ ਦਾ ਘਰ ਹੁੰਦਾ ਖਾਲੀ ਦਿਮਾਗ ਸ਼ੈਤਾਨ ਦਾ ਘਰ ਸਹੀ ਗੱਲ ਹੈ ਸੋ ਉਹਨੂੰ ਭਰੇ ਰੱਖੋ ਕੁਛ ਨਾ ਕੁਛ ਕੰਸਟਰਕਟਿਵ ਕੰਮ ਕਰੋ ਤਾਂ ਕਿ ਚੰਗੀਆਂ ਗੱਲਾਂ ਰਹਿਣ ਦਿਮਾਗ ਦੇ ਵਿੱਚ ਇਹ ਜਿਹੜੀ ਕਹਾਵਤਾਂ ਬੜੀਆਂ ਐਵੇਂ ਦੀ ਬੜੀਆਂ ਵੀ ਆ ਇਹ ਹਕੀਕਤ ਹੈਗੀ ਹੈ ਰੱਬ ਨੇ ਦਿਮਾਗ ਦਿੱਤਾ ਜਿਸਮ ਦਿੱਤਾ ਇਹਨੂੰ ਇਸਤੇਮਾਲ ਕਰੋ ਹਾਂਜੀ ਤੇ ਜਿਹੜਾ ਕੰਮ ਦਾ ਪ੍ਰੈਸ਼ਰ ਹੈਗਾ ਤੁਹਾਨੂੰ ਜਿੰਨਾ ਤੁਹਾਡੇ ਕੋਲ ਟਾਈਮ ਹੈਗਾ ਉਸ ਹਿਸਾਬ ਨਾਲ ਤੁਸੀਂ ਕੰਮ ਲੈ ਸਕਦੇ ਉਸ ਹਿਸਾਬ ਨਾਲ ਹਾਂ ਹਾਂਜੀ ਹੈ ਨਾ ਜਿੰਨਾ ਤੁਸੀਂ ਟਾਈਮ ਦੇ ਸਕਦੇ ਤੇ ਜਿੱਦਾਂ ਮੈਂ ਕਿਹਾ ਕਿ ਇੱਕ ਸਾਲ ਦੇ 27 ਦਿਨ ਸਾਨੂੰ ਕਮਿਟਮੈਂਟ ਹੈਗਾ ਜੇ 27 ਦਿਨ ਨਹੀਂ ਵੀ ਤੁਹਾਡੇ ਪੂਰੇ ਹੋਏ ਕਿਸੇ 27 ਡੇਜ਼ ਹਾਂਜੀ ਇਨ ਦਾ ਹੋਲ ਈਅਰ ਓ ਮਾਈ ਗॉड ਹੈ ਨਾ ਜੇ ਉਹ ਕਮਿਟ ਜਿੱਦਾਂ ਹੁਣ ਟਿਊਜ਼ਡੇ ਸ਼ਾਮ ਨੂੰ ਜਾਂਦੇ ਉਹ ਸਾਡਾ 0.25 ਡੇ ਕਾਊਂਟ ਹੋ ਜਾਂਦਾ ਵੀਕਐਂਡ ਜਾਂਦੇ ਉਹ ਸਾਡਾ ਫਰਾਈਡੇ ਅੱਧਾ ਦਿਨ ਤੇ ਸੈਟਰਡੇ ਸੰਡੇ ਪੂਰਾ ਦਿਨ ਕਾਊਂਟ ਹੋ ਜਾਂਦਾ 2.5 ਦਿਨ ਬਣ ਜਾਂਦੇ ਨੇ ਹੈ ਨਾ ਸੋ ਇਦਾਂ ਕਰਦੇ ਕਰਦੇ ਪੂਰੇ ਸਾਲ ਦੇ 27 ਦਿਨ ਕਰਨੇ ਜੇ ਨਹੀਂ ਵੀ ਹੋਏ ਪੂਰੇ ਤਾਂ ਨੋ ਵਨ ਵਿਲ ਸੇ ਕਿ ਕਿਉਂ ਨਹੀਂ ਹੋਏ ਉਹ ਤੁਹਾਡਾ ਦੇ ਵੀ ਆਲ ਅੰਡਰਸਟੈਂਡ ਕਿ ਯੂ ਨੋ ਕਿ ਵੀ ਹੈਵ ਆਰ ਲਾਈਫ ਕਮਿਟਮੈਂਟ ਹੈਗੀ ਹਾਂਜੀ ਸੋ ਇਟਸ ਇੰਟਾਇਰਲੀ ਅਪ ਟੂ ਯੂ ਕਾਈਂਡ ਆਫ ਥਿੰਗ ਹਾਊ ਜੇ ਕਰਦੇ ਹੋ ਪੂਰੇ ਫਿਰ ਤੁਹਾਨੂੰ ਸਾਲ ਦੇ ਐਂਡ ਵਿੱਚ ਬਾਉਂਟੀ ਮਿਲਦੀ ਹੈ ਉਹ ਥੋੜਾ ਫਾਈਨੈਂਸ਼ੀਅਲ ਬੈਨੀਫਿਟ ਹੋ ਜਾਂਦਾ ਤੇ ਤੁਹਾਡਾ ਰਿਪੋਰਟ ਮਿਲ ਜਾਂਦੀ ਹੈ ਹਨਾ ਦੈਨ ਯੂ ਪ੍ਰੋਗਰੈਸ ਯੂਰ ਕੈਰੀਅਰ ਟਾਈਮ ਵੈਰੀ ਫਾਸਟ ਜਾ ਰਿਹਾ ਬਹੁਤ ਇੰਪੋਰਟੈਂਟ ਸਵਾਲ ਹੈ ਮੇਰੇ ਦਿਮਾਗ 'ਚ ਨਹੀਂ ਆਇਆ ਹਾਂਜੀ ਦੇਖੋ ਤੁਸੀਂ ਆਰਮੀ ਉਹਨੂੰ ਨਹੀਂ ਪਤਾ ਤੁਸੀਂ ਕਿੰਨਾ ਪ੍ਰੋਡਕਟਿਵ ਹੈਗੇ ਹੋ ਕੀ ਤੁਸੀਂ ਕਰਨਾ ਕੀ ਨਹੀਂ ਕਰਨਾ ਬਗੈਰ ਜਾਣ ਤੋਂ ਬਗੈਰ ਪਛਾਣ ਤੋਂ ਤੁਹਾਡੇ ਪੈਸਾ ਕਰਨ ਨੂੰ ਸਪੈਂਡ ਕਰਨ ਨੂੰ ਤਿਆਰ ਹੈਗੇ ਨੇ ਬਹੁਤ ਵੱਡੀ ਗੱਲ ਹੈ ਯਾਰ ਦੇ ਆਰ ਟ੍ਰੇਨਿੰਗ ਯੂ ਪੈਸਾ ਸਪੈਂਡ ਕਰ ਰਹੇ ਨੇ ਉਹਨਾਂ ਨੂੰ ਵਿੱਚ ਕੀ ਮਿਲਣਾ ਹਾਊ ਡਿਡ ਦੇ ਡੂ ਇਟ ਬੜੀ ਵੱਡੀ ਗੱਲ ਹੈ ਯਾਰ ਉਹ ਸਿਸਟਮ ਬਣਿਆ ਹੋਇਆ ਹੈ ਆਰਮੀ ਦਾ ਆਰਮੀ ਇਜ਼ ਇਟਸ ਰਿਪਰੈਜ਼ੈਂਟਿੰਗ ਦ ਸੋਸਾਇਟੀ ਹੈ ਨਾ ਹੁਣ ਜਿੱਦਾਂ ਦੀ ਸੋਸਾਇਟੀ ਹੈ ਉੱਦਾਂ ਦੀ ਆਰਮੀ ਨੇ ਮੰਨ ਜਾਣਾ ਹੁਣ ਆਪਣੀ ਸੋਸਾਇਟੀ ਹੁਣ ਬਹੁਤ ਇਨਕਲੂਸਿਵ ਹੋ ਗਈ ਹੈ ਲੰਡਨ ਦਾ ਇੱਕ ਜਿੰਨਾ ਕੌਸਮੋਪੋਲੀਟਨ ਕਲਚਰ ਹੈਗਾ ਤੇ ਆਪਣੀ ਸਾਊਥ ਹਾਲ ਦੇ ਵਿੱਚ ਤੁਸੀਂ ਦੇਖ ਲਓ ਆਪਣੇ ਬ੍ਰੌਡਵੇ ਦੇ ਉੱਤੇ ਹੀ ਹੈ ਨਾ 99% ਬੇਮ ਕਮਿਊਨਿਟੀ ਹੈਗੀ ਆਪਣੀ ਸੋ ਆਰਮੀ ਹੈਜ਼ ਟੂ ਬੀ ਦੈਟ what society is so and that's what army is trying to do ਨਹੀਂ ਤਾਂ ਫਿਰ ਉਹ ਥੋੜਾ ਮਿਸਮੈਚ ਹੋ ਜਾਏਗਾ ਹੈ ਨਾ it's not it won't be the army that represents society so from that point of view it's very inclusive and it's trying its best to train the people that sort of come in ਪਰ ਮੈਨੂੰ ਜਿਹਨੂੰ ਹਾਲੇ ਵੀ ਮੈਂ ਬੜੀਆਂ ਗੱਲਾਂ ਜਿਹਨੂੰ ਆਪਣੀ ਸੋਚ ਹੁੰਦੀ ਹੈ ਤੁਸੀਂ ਫਾਰਮਾਸਿਸਟ ਹੈਗੇ ਹੋ ਤੁਸੀਂ ਕਿਤੇ ਫਾਰਮੇਸੀ ਨਾਲ ਲੱਗ ਗਏ ਹੈਗੇ ਆਵੇਂ ਨਾਮ ਕਿਉਂ ਨਹੀਂ ਲੱਗਦੇ ਉਹਦੇ ਨਾਲ ਉਹਦੇ ਪਰਕਸ ਉਹਦੇ ਫੈਸਿਲਿਟੀਆਂ ਦੇਖੋ ਕਿੰਨੀਆਂ ਹੈਗੀਆਂ ਸਕਿੱਲ ਸੇਮ ਹੀ ਨੇ ਹਨਾ ਹਾਂ ਗੱਲ ਤੇ ਹੋਈ ਹੈ ਨਾ ਉੱਥੇ ਵੀ ਤੁਸੀਂ ਬੈਠਣਾ ਦਵਾਈਆਂ ਦਾ ਕਰਨਾ ਇੱਥੇ ਵੀ ਤੁਸੀਂ ਕਰਨਾ ਹੈਗਾ ਹੁਣ ਆਰਮੀ ਦੇ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਡਰਾਈਵਰਸ ਦੀ ਟ੍ਰੇਨਿੰਗ ਹੈ ਤੁਹਾਨੂੰ ਆਰਮੀ ਦਾ ਸਪੈਸ਼ਲ ਲਾਇਸੈਂਸ ਨਹੀਂ ਮਿਲਦਾ ਉਹ ਲਾਇਸੈਂਸ ਸਿਵਲ ਦਾ ਹੀ ਮਿਲਦਾ
ਉਹ ਆਰਮੀ ਇਜ਼ ਟ੍ਰੇਨਿੰਗ ਯੂ, ਆਰਮੀ ਇਜ਼ ਪੇਇੰਗ ਫॉर योर ਲਾਇਸੈਂਸ, ਦੇ ਆਰ ਪੇਇੰਗ ਫॉर योर ਥਿਊਰੀ ਲੈਸਨਸ, ਫॉर योर driving practical lessons, but the license you're getting is civil license, which means you can use it in your civil ਨਾ life ਪਰ as well. ਕੁਝ ਵੀ ਮਿਲੇ, if ਤੁਸੀਂ ਲਿਖਿਆ ਹੋਵੇ ਤੁਹਾਡੀ ਸੀਵੀ ਦੇ ਉੱਪਰ ਤੁਸੀਂ ਟ੍ਰੇਨ ਬਾਈ ਆਰਮੀ ਨਾਲ, ਉਸ ਕਿੰਨਾ ਫਰਕ ਪੈ ਜਾਂਦਾ? ਫਰਕ ਪੈਂਦਾ ਹਾਂਜੀ, ਉਹ ਬਿਕੋਜ਼ ਬਾਹਰ ਕਾਰਪੋਰੇਟ ਕਲਚਰ 'ਚ ਵੀ ਨਾ ਜਿਹੜਾ ਵੈਟਰਨਸ ਬੜੇ ਨੇ ਤੇ ਉਹ ਕਮਿਊਨਿਟੀ ਵੀ ਬੜੀ ਸਟਰੋਂਗ ਹੈਗੀ ਹੈ, ਸੋ ਦੇ ਰੈਕਗਨਾਈਜ਼ ਐਨੀ ਵਨ ਕਮਿੰਗ ਫਰੋਮ ਦੀ ਆਰਮੀ ਸਟ੍ਰੇਟ ਅਵੇ ਕਿ ਸਮ ਸਕਿੱਲਸ ਦੈਟ ਪਰਸਨ ਵਿਲ ਆਲਰੇਡੀ ਹੈਵ, ਉਹਨਾਂ ਉਹ 'ਤੇ ਸਵਾਲ ਜਵਾਬ ਕਰਨ ਦੀ ਸਾਨੂੰ ਜ਼ਰੂਰਤ ਨਹੀਂ ਪੈਣੀ। ਕਮਲਦੀਪ ਜੀ ਸਵਾਲ ਬਹੁਤ ਹੈਗੇ, ਮੈਂ ਜਦੋਂ ਵੀ ਮੇਰਾ ਸ਼ੋਅ ਹੁੰਦਾ ਮੈਂ ਕਹਿੰਦਾ 2 ਘੰਟੇ ਦਾ ਹੋਵੇ, ਬੜੀਆਂ ਸਵਾਲ ਹੁੰਦੇ ਉਹਦੇ ਵਿੱਚ ਰਹਿ ਜੇ ਗੱਲਾਂ ਕੋਈ ਨਹੀਂ, ਜੇ 2 ਘੰਟੇ ਦਾ ਹੋਵੇ ਫਿਰ ਮੈਂ ਕਹਿੰਦਾ 3 ਘੰਟੇ ਦਾ ਹੋਵੇ, ਗੱਲਾਂ ਤਾਂ ਮੁੱਕਦੀਆਂ ਨਹੀਂ, ਬਿਕੋਜ਼ ਮੈਂ ਬੜੇ ਜਿੱਦਾਂ ਦੱਸਿਆ ਪਿਆਰ ਮੁਹੱਬਤ ਨਾਲ ਕਰਦਾ, ਆਪਣੇ ਪੈਸ਼ਨ ਨਾਲ ਕਰਦਾ, ਹਮੇਸ਼ਾ ਉਮੀਦ ਰੱਖਦਾ ਜਿੱਥੇ ਵੀ ਤੁਸੀਂ ਬੈਠੇ ਦੁਨੀਆ ਦੇ ਵਿੱਚ ਪਲੀਜ਼ ਬਾਹਰ ਵੀ ਬੈਠੇ ਹੋ ਇੱਥੇ ਆ ਕੇ ਜੁਆਇਨ ਕਰਨੀਆਂ ਕਰੋ, ਤੇ ਥੈਂਕ ਯੂ ਤੁਹਾਡੇ ਆਉਣ ਦਾ ਬਹੁਤ ਸ਼ੁਕਰਾਨਾ, ਤੇ ਮੈਂ ਉਮੀਦ ਰੱਖਦਾ ਕਿ ਤੁਸੀਂ ਨੈਕਸਟ ਟਾਈਮ ਆਵੋਗੇ ਤੇ ਕੁਝ ਰੈਂਕ ਦਾ ਫਰਕ ਪਵੇਗਾ। ਟੱਚਵੁੱਡ ਜੀ, ਜੇ ਪ੍ਰੋਗਰੈਸ ਰਹੀ ਤੇ ਬਾਬੇ ਜੀ ਦਾ ਮਿਹਰ ਰਿਹਾ ਤਾਂ ਜ਼ਰੂਰ ਪਏਗਾ ਜੀ। ਨਹੀਂ ਬਾਬਾ ਕਹਿੰਦਾ 2 ਕਦਮ ਚੱਲ, ਬਾਕੀ ਦੇ ਮੈਂ ਚੱਲਾਂਗਾ ਤੇਰੇ 2 ਤਾਂ ਚੱਲਦੇ ਪੈਣਗੇ ਨਾ। ਨਹੀਂ ਜੀ 2 ਤਾਂ ਚੱਲਾਂਗੇ, 2 ਤਾਂ ਐਨੀਵੇ ਉਮੀਦ ਰੱਖਦਾ ਕਿ ਤੁਹਾਨੂੰ ਪ੍ਰੋਗਰਾਮ ਅੱਛਾ ਲੱਗਿਆ। ਪਲੀਜ਼ ਆਪਣੀ ਫੀਡਬੈਕ ਦਿਆ ਕਰੋ, ਹਮੇਸ਼ਾ ਦੱਸਿਆ ਕਰੋ ਕਿੱਦਾਂ ਦੇ ਪ੍ਰੋਗਰਾਮ। ਮੈਂ ਬਾਰ-ਬਾਰ ਕਹਿੰਦਾ ਮੇਰੇ ਮਕਸਦ ਦੇਖੋ ਲੋਕਾਂ ਨੂੰ ਕਿੰਨੀ ਦੂਰੋਂ ਲੈ ਕੇ ਆਉਣਾ ਇੰਟੈਲੈਕਚੁਅਲ ਗੈਸਟ ਤਾਂ ਕਿ ਕਿਸੇ ਦੀ ਜ਼ਿੰਦਗੀ ਬਣ ਸਕੇ। ਜੋ ਹੁਣ ਤੁਹਾਨੂੰ ਆਫਰ ਹੈਗਾ ਇਹ ਸਾਡੇ ਜ਼ਮਾਨੇ 'ਚ ਨਹੀਂ ਸੀਗਾ, ਪਰ ਜਿੱਥੇ ਵੀ ਹੈਗੇ, ਜਿੱਥੇ ਵੀ ਰੱਬ ਨੇ ਰੱਖਿਆ ਬੜੀ ਸੋਹਣੀ ਜਗ੍ਹਾ ਤੇ ਰੱਖਿਆ ਹੈਗਾ, ਸ਼ੁਕਰਾਨਾ ਕਰਦੇ ਹਾਂ। ਅਗਲੇ ਵੀਕ ਫਿਰ ਤੁਹਾਡਾ ਮੁਲਾਕਾਤ ਕਰਾਂਗੇ, ਤਬ ਤੱਕ ਰੱਬ ਰੱਖਾ, ਆਪਾਂ ਫਤਿਹ ਬੁਲਾਈਏ। ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।